जस टीवी देख रहे हो तुसी, मैं केपी सिंह तुहाडा स्वागत करदा। टू द पॉइंट विच अज गल फिर करनी है कि एक होर एफ आई आर थी, एक होर परचे थी शाहकोट की जिमनी चोणा, जिहड़ी परचियां दे अंग संग है जिहड़ी वह तुरदी पई है की है। परचा करन वाले ते हुण परचा हो गया ते सियासत इत्थे आके पहुंच गई हैगी है कि फिर तो एफ आई आर ते सवालों च सरकार। अज बहस इस करके कर रहे हैं कि शाहकोट जिमनी चोण में कांग्रेस उम्मीदवार से परचा करने वाले परचा हो गया। थाना महतपुर के एस एच ओ परमिंदर बाजवा से एफ आई आर दर्ज हुई है। सरकारी अधिकारियों तकामुखी करने काम चढ़िका पाने इल्जाम लगाए गए हैं। जानू खतरा दस अदालत सुरक्षा मंगने लिए पहुंचे सन परमिंदर सिंह बाजवा। आई पी सी धारा 353 से 186 तहत बाजवा खिलाफ मामला दर्ज होया। विरोधियों का इल्जाम सरकार चोण प्रक्रिया से करना चाहती है कब्जा, तो सरकार का जवाब है बाजवा के मामले सरकार की कोई भूमिका नहीं। सियासत कहती की पी है पहला सुन ली। मैंने इस गल का इलम से, मैं मीडिया भी वॉर्न किया कि इस एस एच ओ हूँ पुलिस अरैसट भी करेगी, इससे बदलाखोरी की कार्रवाई भी करेगी और इनू अल्टीमेटली 311 ला के पुलिस फोर्स चो डिसमिस भी किया जाएगा। दुख की गल यह है कि पंजाब के जोड़े गुनाहगार ने लाडी वर्ग जिन्हों के खिलाफ एफ आई आर दर्ज है उन्होंने खिलाफ तो कोई कार्रवाई की नहीं जा रही। कल कैप्टन अमरिंदर सिंह एक पेपर दर्ज करवाने जाते हैं, उत्थे पुलिस मूक दर्शक बन के बैठी आ। इहदे खिलाफ लाडी दे अज भी एफ आई आर बरकरार है, नॉन अवेलेबल ऑफेंसिज ने, जमानत उहदे कोल कोई नहीं गी। कल उसनू अरैसट किया जाना चाहिए सीगा, लेकिन अमरिंदर सिंह हुण ये सुनेहा दे रहे पंजाब की पुलिस फोर्स नू, फील्ड स्टाफ नू, कि खबरदार अगर किसी ने किसी कांग्रेस के लीडर के खिलाफ कोई कार्रवाई की, उही असर होगा जो मैं हुण बाजवे दा कीता वा। उन्होंने जो मीडिया सामने खुलासे कीते आ कि मैनू मानयोग मुख्यमंत्री साहब दे कहते जिहड़ा सीगा वह हराश किया जा रहा, और मैं कोई किसी पार्टी नाल तलक नहीं रखता, ना श्रोमणी अकाली दल, ना आम आदमी पार्टी, जां होर किसी पार्टी नाल भी मैं तलक नहीं रखता। मैं बींगे पुलिस अफसर आपकी एक कार्रवाई निभाई है और उस कार्रवाई के बदले मैं मेरी पुलिस जी प्रोटेक्ट नहीं कर रही, जिहड़ा कि मैं बड़ा वड्डा दुख है। मैं पंजाब सरकार तो खतरा, उन्होंने अधिकारियों तो खतरा, मैं बस इना कहना चाहना, बस मैं अपनी वकील, मैं पुलिस प्रोटेक्शन लेना चाहना। जज कहता हाईकोर्ट तक मैं इतने नहीं दे सकता, मैं हाईकोर्ट जाना है, मैं वकील है मेरे। जितने कॉन्फ्रेंस की उस बार कोई अपने बहुत कुछ, बहुत कुछ किना बुलवाई है मेरी फैमिली, मेरी फैमिली भज गई मेरे तो, छड़ गई मैनू। एप्लीकेशन लैन जा रहे हैं और मेरे चैंबर से जा रहे हैं, कोई प्रॉब्लम नहीं है। आए अपने प्रोटेक्शन लिए आए थे, जिन्होंने थोड़ा खतरा आया जान इस करके आए। सरकार वालों खतरा आया, अननोन बंदियां वालों खतरा आया, अननोन बाजवा इंस्पेक्टर जिहड़ा कि इन्हां दा हट ठोका बनिया होया, इन्हां दी साजिश नाल खेड रिहा है बई। इहदे विच अज उहनूं कहिंदे आ कि गिरफ्तार कीता, भी इहदे विच कांग्रेस दा जां पंजाब दी सरकार दा कोई हथ नहीं, क्योंकि जिहड़ा प्रशासन है वह इलैक्शन कमीशन दे अंडर है, तो कोर्ट दे विच वो हथियारां दे नाल चला गया। और मैं समझदा कि यह जानबुझ के ये पंजाब दे माहौल नूं खराब करन वास्ते और अपनी हार दा ठीकरा किसी दूसरे थे सिर फोड़न वास्ते ये अपनी जमानतां नूं बचा नहीं पा रहे। अकाली दल वाले, आम आदमी पार्टी वाले, इन्हां दीआं जमानतां जब्त होणियां और इन्हां दी साजिश दा पर्दाफाश ये इलैक्शनां च वोट पा के लोग करनगे और इन्हां दोनों दीआं जमानतां जब्त होणगीआं। अज जदों वह सैशन कोर्ट सुरक्षा की मंग वास्ते गया, उस ते निकलदिआं ही उन्हों गिरफ्तार करना, मैं समझना पंजाब सरकार द्वारा लोकतंत्र की हत्या की गई है। और यह सब काम कैप्टन अमरिंदर सिंह के नेतृत्व की कांग्रेस सरकार दीवार से लिखी अपनी हार को देखते हुए कर रही है। सियासत की सुन ली, सवाल है जिहड़ा इस बहस से पूछना, सवाल एक ही पूछांगे कि शाहकोट जिमनी चोण की सिर्फ थानेदारी लड़ाई बन के रह गई है। इस सवाल पर बहस करांगे, खास पैनल साडा मौजूद हैगा मोहम्मद खालिद,
पोलीटल एनलिस्ट ने खाली साहब बहुत स्वागत है तुहाडा। प्रोफेसर ने यह सुखबीर बाजवा सीनियर पत्रकार ने सुखबीर बाजवा तुहाडा बहुत स्वागत है। पुलिस दी कार्रवाइयां चंगी तरह समझते हैं इस करके इन्होंने सद्या इतने। बरिंदर ढिल्लों कांग्रेस तो ने ढिल्लों साहब तुहाडा बहुत स्वागत है। जंगवीर सिंह श्रोमणी अकाली दल तो ने सीनियर पत्रकार भी रहे जंगवीर सिंह तुहाडा बहुत स्वागत है। जसतेज सिंह आम आदमी पार्टी तो ने जसतेज सिंह पेशे तो वकील ने बरिंदर ढिल्लों स्टूडेंट सियासत तो इतों तक पहुंचे है। सब तो पहला सवाल बरिंदर ढिल्लों तुहानू करना चाहूंगा। बरिंदर ढिल्लों तुहाडे ते बहुत सवाल उठ रहे हैं एफ आई आर जिन्ने मर्जी लाइयो लेकिन भी गल करो अज सैशन जज दे अदालत दे विच जदों अपना कहिंदे एक जिम्मेवार पुलिस अफसर जिन्नू तुसी जिन्नू ये विरोधी धिर ने अपना मसीहा बनाया होया सीगा जिन्नू विरोधी धिर ने अपना चोण मैनीफेस्टो बनाया होया सीगा अज ओदी असलियत किते ना किते सामने आई आ। बरिंदर ढिल्लों सन्मान तां तुसी दिवांदे पए सी ओनू। बरिंदर ढिल्लों सन्मान तुसी दिवांदे पए सी ओनू। तुसी कह रहे विरोधियां ने मसीहा बनाया होया सीगा वी अज जदों तुसी अज दे फैक्ट्स दे उत्ते गल करो अज तुसी दसो सैशन जज दे अपना रिवॉल्वर लैके जाना सही गल आ नहीं इस गल का जवाब दो भी कि सैशन जज के उत्ते रिवॉल्वर लैके जाना उस तो बाद धक्का मुक्की करनी उस तो बाद अपने आप नूं शेव करके आ ड्रामेबाजी करके की इन्हां दी बड़े सवालिया चिन्ह उठते हैं लेकिन जो मेरे को फैक्ट्स नहीं मैं अज कहता मैनू यह महसूस होंगे एज ए इंडिविजुअल भी शायद अपना कितना कितने मानसिक संतुलन कितना कितने खो बैठे विरोधी धिर जान बुझ के जान बुझ के तुम फसा रही है विरोधी धिर तो अब सोचना चाहिए पार्टी लैवल तो उपर उठ के भी एक एस एच ओ लैवल का आदमी जो कि एक मौजूदा जिम्मेवार अपना सिटीजन भी आ पुलिस अफसर भी आ सीएम बारे किस तरीके ना बोल रहा आई जी अपने अपने सीनियर बारे उदा नाम लेके डायरेक्ट नौने वाले ने मैनू ऐ कहता भुलर ने मैनू ओ कहता एक अपनी एक डायरेक्शन है एक सोसाइटी है एक केड़े पासे नू जा रही है एक बड़े सवाल है तुसी इनू सियासी रंग दे के सारी पुलिस फोर्स दे उत्ते जिहड़े सवाल उठे गए आ या जिहड़े होर सियासी ढांचे दे उत्ते उहदे बारे सोचो ना इनू हर चीज नू सियासी रंग ना दो। जंगवीर सिंह हर चीज नू पोलिटिसाइज क्यों कीता जा रहा है। मैं तो हूँ फैक्ट्स से गल करना चाहूंगा क्योंकि हाँ। मैं अपना पोलिटिसाइज नहीं करना चाह रहा कोई भी इशू हाँ। फैक्ट्स तुहाडे सामने ने तुसी जे अपना आप कोरोबरेट कर लियो हाँ। पहली गल यह है कि ये जिहड़ा एस एच ओ है परमिंदर बाजवा ये हाँ। कुछ देर पहले तक एक सरकार का चहेता एस एच ओ सी ये हाँ। उस एरिया चे पहले भी तैनात सी ते इहदा मतलब सरकार नूं डिस्ट्रिक्ट पुलिस नूं उहदे ते कॉन्फिडेंस सीगा और कि बहुत चंगा काम करदा है और वह एक भी सबूत यह भी है कि जनवरी 22 नूं कमेंडेशन डिस्क भी मिलिया और जी कमेंडेशन डिस्क की जी फोटो इंटरनेट से देखी होनी है हर जगह देखी होनी है वह कमेंडेशन डिस्क उतों की एस एस पी अपना सर भुल्लर जी उन्होंने उन्होंने लगाया दिता जो भी सो हूँ ये तो है वह पास्ट रिकॉर्ड हूँ जोड़ा रीसेंट जी डिवेलपमेंट हुई है वो ये है कि ईसी ने एक कंप्लेट रेफर की और कंप्लेंट रेफर करन तो पहले ईसी ने स्टेट गवर्नमेंट नूं पुछया कि तुसी एक पैनल ऑफिसर दो जिन्हां तो असी चुन के एसएचओ ला दिए तद भी स्टेट गवर्नमेंट नूं लगा कि ये बहुत बेहतरीन अफसर है ये बड़ा मेरिटोरियस अफसर है क्योंकि उन्होंने कमेंडेशन डिस्क भी दी सी स्टेट ने तो उहदा नाम पैनल च सीगा हुण पैनल च उहदा नाम सीगा इस करके वह एसएचओ बनया और उहदे बाद ईसी ने उहनूं कंप्लेंट रेफर की जिहड़ी कंप्लेंट सी ये मैनू गल फैक्ट्स की हो रही है अपना मैनू तुसी दस दो कि जे वीडियोग्राफिक एविडेंस तुहानू दिता जाए वीडियोग्राफिक एविडेंस से जिहड़ा कांग्रेस अपना उम्मीदवार है हरदेव सिंह लाडी शेरोवालिया ये अपना आप ही देन लैन की गल्लां कर रहे हैं ये कह रहे हैं कि नहीं तुसी मेरे नाल कल्लियां की गल करो क्योंकि ये जिहड़ी करप्शन वाली जिहड़ियां गल्लां हैगियां ये आपां सांझियां सारे दे सामने नहीं कर सकते देन लैन की गल उहदे च करप्शन दी गल ओदे च ओदे गल से इलीगल माइनिंग दी गल ओदे च हुन एक बार नहीं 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 मैनूं कंप्लीट करन दिओ ਤੁਸੀਂ ਐਸਐਚਓ ਦੇ ਨਾਲ ਖੜੇ ਹੋ ਦੇਖੋ ਅਸੀਂ ਜਸਟਿਸ ਦੇ ਨਾਲ ਖੜੇ ਹਾਂ ਪਲੀਜ਼ ਇਹ ਗੱਲ ਐਦਾਂ ਨਾ ਬਣਾਓ ਜੋ ਵਰਿੰਦਰ ਜੀ ਕਰਨਾ ਚਾਹ ਰਹੇ ਨੇ ਕਿ ਮਸੀਹਾ ਕਿਹੜਾ ਮਸੀਹਾ ਅਸੀਂ ਜਿਹਦੇ ਨਾਲ ਇਨਜਸਟਿਸ ਹੋਇਆ ਅਸੀਂ ਇਹ ਚਾਹੁੰਦੇ ਹਾਂ ਗੱਲ ਸੁਣੋ ਤੁਸੀਂ ਇਹ ਕਹਿ ਰਹੇ ਹੋ ਵਰਿੰਦਰ ਨਾਲ ਇਨਜਸਟਿਸ ਹੋਇਆ ਵਰਿੰਦਰ ਨਾਲ ਇਨਜਸਟਿਸ ਹੋਇਆ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਬਿਲਕੁਲ ਇਨਜਸਟਿਸ ਹੋਇਆ ਔਰ ਇਹ ਵੀ ਦੇਖ ਲਓ ਤੁਸੀਂ ਇਹ ਗੱਲ ਉੱਠੀ ਹੈ ਰਿਵੋਲਵਰ ਦੀ ਉੱਠੀ ਹੈ ਹੋਰ ਗੱਲਾਂ ਉੱਠੀਆਂ ਇਹ ਤੁਸੀਂ ਦਿਮਾਗੀ ਸੰਤੁਲਨ ਜੇ ਖਰਾਬ ਹੋਇਆ ਐਸਐਚਓ ਦਾ ਤੇ ਕਿਹਨੇ ਵਿਗਾੜਿਆ ਅੰਡਰ ਪ੍ਰੈਸ਼ਰ ਕਿਹਨੇ ਕੀਤਾ
ਉਹਦੇ ਹਾਲ ਇੱਕ ਹੀ ਕਿਉਂ ਕੀਤੀ ਕਿਉਂਕਿ ਆਪ ਦੱਸ ਰਿਹਾ ਕਿ ਜੇ ਮੈਨੂੰ ਮੈਨੂੰ ਮਾਰਨ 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 ਦੀ ਧਮਕੀ ਹੈ ਮੈਨੂੰ ਮਾਰ ਦੇਣਗੇ ਮੇਰੇ ਤੇ ਕੇਸ ਹੋ ਜਾਊਗਾ ਔਰ ਦੇਖੋ ਉਹੀ ਕੁਛ ਹੋ ਰਿਹਾ ਉਹਨੇ ਇੱਥੋਂ ਤੱਕ ਕਿਹਾ ਕਿ ਮੈਨੂੰ ਪਹਿਲੇ ਧਮਕੀਆਂ ਦੇ ਰਹੇ ਨੇ ਉਹਦੇ ਬਾਅਦ ਮੈਨੂੰ ਮੇਰੀ ਜਾਨ ਦਾ ਖਤਰਾ ਹੈ ਇਸ ਕਰਕੇ ਉਹ ਪਿਸਤਲ ਲਈ ਫਿਰਦਾ ਉਹਨੇ ਦੱਸਿਆ ਮੈਂ ਪਿਸਤਲ ਲਈ ਫਿਰਦਾ ਔਰ ਫਿਰ ਉਹਨੇ ਇਹ ਵੀ ਕਿਹਾ ਕਿ ਹੁਣ ਮੈਨੂੰ ਇਹ ਡਿਸਮਿਸ ਕਰਨ ਦੀ ਤਿਆਰੀ ਕਰ ਰਹੇ ਨੇ ਇਹ ਸਭ ਗੱਲਾਂ ਆਪ ਹੀ ਦੱਸੀ ਜਾ ਰਹੇ ਜਸਤੇਜ ਸਿੰਘ ਫਿਰ ਕਹਿ ਰਹੇ ਹੋ ਕਿ ਇਹ ਆਪਣਾ ਕਿਉਂ ਹੋ ਰਿਹਾ ਮੈਂ ਜੰਗ ਵੀ ਰਹਾਂਗਾ ਜਸਤੇਜ ਸਿੰਘ ਤੁਸੀਂ ਸਾਰਿਆਂ ਨੂੰ ਕਿਵੇਂ ਪਤਾ ਲੱਗ ਜਾਂਦਾ ਪਹਿਲਾਂ ਵੀ ਡਿਸਮਿਸ ਕਰਨ ਦੀ ਤਿਆਰੀ ਹੈਗੀ ਆ ਤੁਸੀਂ ਵੀ ਕਿਹਾ ਵੀ 311 ਲਾ ਲੈਣੀ ਹੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੀ ਕਿਹੜੇ ਧਰਾਵਾਂ ਤੁਹਾਨੂੰ ਯਾਦ ਹੈਗੀਆਂ ਗੱਲ ਜਿਹੜੀ ਇੱਥੇ ਆ ਕੇ ਮੁੱਕਦੀ ਹੈ ਕਿ ਇਸ ਸਰਕਾਰ ਦੇ ਕੰਡਕਟ ਦੇ ਉੱਪਰ ਆ ਕੇ ਮੁੱਕਦੀ ਹੈ ਮਤਲਬ ਤੁਸੀਂ ਈਜ਼ੀਲੀ ਐਪਰੀਹੈਂਡ ਕਰ ਸਕਦੇ ਹੋ ਕਿ ਜਿਹੜਾ ਵੀ ਇੱਥੇ ਆਪਣੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦਾ ਜਾਂ ਸੱਚਾਈ ਦਾ ਸਾਥ ਦੇਣ ਦੀ ਕੋਸ਼ਿਸ਼ ਕਰਦਾ ਹੈ ਉਹਦੇ ਉੱਪਰ ਇਹ ਕੁਛ ਨਾ ਕੁਛ ਪ੍ਰੈਸ਼ਰ ਪਾ ਕੇ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਤੇ ਹੁਣ ਸਰਕਾਰ ਦੇ ਹੇਠਾਂ ਚੱਲ ਰਿਹਾ ਪੁਲਿਸ ਪ੍ਰਬੰਧਨ ਅਲਾਓ ਨਹੀਂ ਅਲਾਓ ਇੱਕ ਮਿੰਟ ਜਸਤੇਜ ਸਿੰਘ ਜੀ ਮੇਰਾ ਸਵਾਲ ਬੜਾ ਸਿੰਪਲ ਹੈ ਤੁਹਾਡੀ ਗੱਲ ਤੇ ਤੁਸੀਂ ਕਹ ਰਹੇ ਸਰਕਾਰ ਤੇ ਕੁਐਸਚਨ ਮਾਰਕ ਹੈ ਮੇਰਾ ਸਵਾਲ ਹੈ ਹੁਣ ਜਿਹੜਾ ਪੁਲਿਸ ਪ੍ਰਬੰਧਨ ਹੈ ਜਦੋਂ ਜਿੱਥੇ ਜਿਮਨੀ ਚੋਣ ਹੋ ਰਹੀ ਹੈ ਉਹ ਸਰਕਾਰ ਦੇ ਅੰਡਰ ਚੱਲ ਰਿਹਾ ਜਾਂ ਇਲੈਕਸ਼ਨ ਕਮਿਸ਼ਨ ਦੇ ਅੰਡਰ ਚੱਲ ਰਿਹਾ ਕਮਿਸ਼ਨ ਦੇ ਅੰਡਰ ਚੱਲ ਰਿਹਾ ਹਾਂ ਤੇ ਸਰਕਾਰ ਦੇ ਸਵਾਲ ਕਿਉਂ ਹੈ ਹਾਂ ਮੈਂ ਆ ਰਹੇ ਹਾਂ ਮੈਨੂੰ ਤਾਂ ਜਵਾਬ ਚਾਹੀਦਾ ਇਸ ਤੋਂ ਪਹਿਲਾਂ ਆਪਾਂ ਪਿਛਲਾ ਐਪੀਸੋਡ ਦੇਖ ਲਈ ਹਾਂ ਵਿਰੋਧੀ ਤਾਂ ਐਵੇਂ ਸਵਾਲ ਚੱਕਦੇ ਰਹਿੰਦੇ ਮਾਈਨਿੰਗ ਤੇ ਚੱਕਿਆ ਤਾਂ ਵੀ ਇਹਨਾਂ ਨੇ ਇਹ ਕਿਹਾ ਕਿਸਾਨੀ ਮੁੱਦਿਆਂ ਦੇ ਉੱਪਰ ਜਦੋਂ ਇਹ ਮੁੱਕਰ ਗਏ ਤਾਂ ਵੀ ਇਹਨਾਂ ਨੇ ਕਿਹਾ ਇਦਾਂ ਹੀ ਬਈ ਇਹ ਐਵੀ ਸਵਾਲ ਚੱਕਦੇ ਆ ਡੀ ਜੀ ਪੀ ਚੱਟੋਪਾਧਿਆ ਦਾ ਕੀ ਫੌਲਟ ਸੀਗਾ ਉਹਨੇ ਵੀ ਤਾਂ ਇਹੀ ਸਵਾਲ ਚੱਕੇ ਸੀਗੇ ਨਾ ਕਿ ਉਹਦੇ ਉੱਪਰ ਮੈਂਟਲ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨੂੰ ਕਾਰਵਾਈ ਨਹੀਂ ਕੀਤੀ ਕਰਨ ਦਿੱਤੀ ਜਾ ਰਹੀ ਤੇ ਉਹਦੇ ਨਾਲ ਕੀ ਹਸ਼ਰ ਹੋਇਆ ਉਹਨੂੰ ਵੀ ਚੁੱਪ ਕਰਾ ਦਿੱਤਾ ਗਿਆ ਜਦੋਂ ਇਹਨਾਂ ਦੇ ਮੰਤਰੀ ਜਿਹੜੇ ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਵੀ ਹਾਂਜੀ ਕੰਮ ਨਹੀਂ ਬਈ ਇਹ ਐਕਸ਼ਨ ਨਹੀਂ ਲੈ ਰਹੇ ਪੁਰਾਣੇ ਮਾਫੀਆ ਦੇ ਖਿਲਾਫ ਉਹਨਾਂ ਨੂੰ ਵੀ ਚੁੱਪ ਕਰਾ ਦਿੱਤਾ ਜਾਂਦਾ ਠੀਕ ਹੈ ਅੱਜ ਸੇਮ ਚੀਜ਼ ਇਸ ਪੰਜਵੇਂ ਚੌਥੇ ਬੰਦੇ ਨਾਲ ਹੋ ਰਹੀ ਹੈ ਐਸ ਐਸ ਐਚ ਓ ਨਾਲ ਹੋ ਰਹੀ ਹੈ ਉਹਨੇ ਗਲਤ ਕੀ ਕੀਤਾ ਮੈਂ ਤਾਂ ਇੱਥੇ ਇੱਕ ਗੱਲ ਕਹਿ ਰਿਹਾ ਕਿ ਮਾਈਨਿੰਗ ਇੱਕ ਬੰਦਾ ਕਰ ਰਿਹਾ ਠੀਕ ਹੈ ਉਹਦੇ ਕੋਲ ਕੰਪਲੇਂਟ ਆਈ ਈਸੀ ਨੇ ਉਹਨੂੰ ਦੇ ਦਿੱਤੀ ਇਲੈਕਸ਼ਨ ਕਮਿਸ਼ਨ ਨੇ ਵੀ ਇਸ ਕੰਪਲੇਂਟ ਦੇ ਉੱਪਰ ਐਕਸ਼ਨ ਲਓ ਹੁਣ ਐਕਸ਼ਨ ਜਿਹੜਾ ਹੈ ਪੁਲਿਸ ਦੀ ਮਰਜ਼ੀ ਹੈ ਕੀ ਐਕਸ਼ਨ ਲੈਣਾ ਜਿਹੜਾ ਸੀ ਆਰ ਪੀ ਸੀ ਉਹ ਸਿੱਧੀ ਜਿਹੀ ਗੱਲ ਕਹਿੰਦਾ ਐਨੀ ਓਫੈਂਸ ਰਿਪੋਰਟਡ ਜੇ ਉਹ ਕੋਗਨੀਜੇਬਲ ਹੈ ਤਾਂ ਨੋਨ ਅਵੇਲੇਬਲ ਤਾਂ ਐਫ ਆਈ ਆਰ ਕਰਨੀ ਹੈ ਮਾਈਨਿੰਗ ਦਾ ਇੱਕ ਮਾਫੀਆ ਚੱਲ ਰਿਹਾ ਉਹਨੇ ਐਫ ਆਈ ਆਰ ਕਰਤੀ ਤਾਂ ਉਹਨੂੰ ਹੁਣ ਇੰਨਾ ਮੈਂਟਲ ਪ੍ਰੈਸ਼ਰ ਬਣਾਤਾ ਉਹਦੇ ਉੱਪਰ ਕਿ ਅੱਜ ਇਹ ਇਸ ਹੱਦ ਤੱਕ ਆ ਗਿਆ ਵੀ ਸ਼ਾਇਦ ਜਿਵੇਂ ਇਹ ਕਹਿ ਰਹੇ ਆ ਕਿ ਬੰਦਾ ਮੈਂਟਲੀ ਇਨਸਟੇਬਲ ਹੋ ਗਿਆ ਮਤਲਬ ਇੰਨਾ ਪ੍ਰੈਸ਼ਰ ਹੈ ਮਤਲਬ ਸਰਕਾਰ ਦੇ ਖਿਲਾਫ ਬੰਦਾ ਕੋਈ ਵੀ ਕੁਝ ਬੋਲਣ ਦੀ ਜ਼ਰੂਰਤ ਹੀ ਨਾ ਕਰੇ ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਉਣਾ ਇਹ ਕਹਿੰਦੇ ਸਾਡਾ ਮੁੱਦਾ ਖਤਮ ਕਰਤਾ ਸਾਡਾ ਮੁੱਦਾ ਨਹੀਂ ਹੈਗਾ ਮੁੱਦਾ ਹੈਗਾ ਤੁਹਾਡਾ ਕਿਉਂਕਿ ਤੁਹਾਨੂੰ ਇਸ ਐਫ ਆਈ ਆਰ ਦੇ ਵਿੱਚ ਉਲਝਾਇਆ ਜਾ ਰਿਹਾ ਐਫ ਆਈ ਆਰ ਦੇ ਵਿੱਚ ਅਸਲ ਵਿੱਚ ਕੀ ਚੀਜ਼ਾਂ ਹੋਣੀ ਚਾਹੀਦੀਆਂ ਐਫ ਆਈ ਆਰ ਜਿਹੜੀ ਦਰਜ ਕੀਤੀ ਹੈਗੀ ਹੈ ਉਸ ਮੁਤਾਬਕ ਕੀ ਅੱਗੇ ਕਾਰਵਾਈਆਂ ਪਾਈਆਂ ਗਈਆਂ ਕਿ ਨਹੀਂ ਪਾਈਆਂ ਗਈਆਂ ਸਵਾਲ ਇਹ ਹੈਗਾ ਕਿਹੜੀ ਜਾਂਚ ਚੱਲ ਰਹੀ ਹੈਗੀ ਹੈ ਕੌਣ ਜਾਂਚ ਕਰ ਰਿਹਾ ਹੈਗਾ ਕਿਸ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈਗੀ ਹੈ ਸਵਾਲ ਬਹੁਤ ਸਾਰੇ ਹੈਗੇ ਆ ਮੁੱਦਾ ਪਾਸੇ ਨਹੀਂ ਕਦੇ ਹੁੰਦਾ ਗਾ ਮੁੱਦਾ ਜਿਉਂਦਾ ਰਹਿੰਦਾ ਜੋ ਤਿਕਰ ਇਹ ਪਰਚੇ ਦਰਜ ਹੁੰਦੇ ਪਏ ਹੈਗੇ ਪਰਚੇ ਦਰਜ ਕਿਉਂ ਹੁੰਦੇ ਪਏ ਆ ਫਿਰ ਤੋਂ ਐਫ ਆਈ ਆਰ ਸਵਾਲ ਹੈ ਸਰਕਾਰ ਬਿਲਕੁਲ ਵਾਪਸ ਆ ਰਹੇ ਆ ਸ਼ਾਹਕੋਟ ਜ਼ਿਮਨੀ ਚੋਣ ਕੀ ਸਿਰਫ ਥਾਣੇਦਾਰੀ ਲੜਾਈ ਬੰਦ ਕੀ ਹੈ ਸੁਖਬੀਰ ਬਾਜਵਾ ਐਸ ਐਚ ਓ ਬਨਾਮ ਸਰਕਾਰ ਸਾਰਾ ਕੁਛ ਬਣ ਗਿਆ ਕਿਉਂ ਇੱਕ ਐਸ ਐਚ ਓ ਐਡਾ ਵੱਡਾ ਹੋ ਗਿਆ ਦੇਖੋ ਇਸ ਐਸ ਐਚ ਓ ਦੇ ਇੱਕ ਬੜੀ ਹੈਰਾਨੀ ਦੀ ਗੱਲ ਹੈ ਇੱਕ ਇਕੱਲੇ ਇੱਕ ਐਸ ਐਚ ਓ ਨੇ ਪੂਰੀ ਸਰਕਾਰ ਹਿਲਾ ਕੇ ਰੱਖੀ ਹੋਈ ਹੈ ਇਟ ਮੀਨਜ਼ ਇੱਕ ਤਾਂ ਜਿਹੜੇ ਬਾਕੀ ਹੈਗੇ ਆ ਪੂਰੇ ਥਾਣੇ ਜਿੰਨੇ 50-385 ਤਾਂ ਆਪਾਂ ਲੱਗੇ ਵੀ ਥਾਣੇਦਾਰੀ ਹੈਗੀ ਹੈ ਹਰ ਕੋਈ ਐਸ ਐਚ ਓ ਹੀ ਕਹਿੰਦੇ ਉਹਦੇ ਪਾਵਰ ਨੇ ਆਪਣਾ ਇਸਤੇਮਾਲ ਕੀਤਾ ਜੋ ਅਧਿਕਾਰ ਕਿੱਧਰ ਕੀਤਾ ਹੈਗਾ ਉਹਨੂੰ ਕੋਈ ਚੈਲੇਂਜ ਹੁਣ ਕੋਰਟ 'ਚ ਕਰਨ ਗਿਆ ਕਿ ਜਿੱਥੋਂ ਤੱਕ ਗੱਲ ਹੈਗੀ ਯਾਰ ਬਾਕੀ ਕਿ ਇਸ ਦੀ ਜੋ ਕਾਨੂੰਨੀ ਕਾਰਵਾਈ ਆਪਾਂ ਸਵਾਲ ਪੁੱਛਦੇ ਹਾਂ ਉਹ ਤਾਂ ਜੋ ਹੋਣੀ ਹੋਣੀ ਹੈ ਲੇਕਿਨ ਪੋਲੀਟੀਕਲੀ ਵੱਡਾ ਗੱਲ ਕੀ ਹੈ ਲਾਡੀ ਸ਼ੇਰੋ ਵਾਲੀ ਜਿਹੜਾ ਹੈਗਾ ਉਹਦੇ ਜਿਹੜੇ ਐਲੀਗੇਸ਼ਨ ਲੱਗੇ ਨੇ ਜਾਂ ਰੋਜ਼ ਰੇਤ ਮਾਫੀਆ ਤਾਂ ਹੈਗਾ ਜੀ ਰੇਤ ਮਾਫੀਆ ਨੂੰ ਸਰਕਾਰ ਨਹੀਂ ਰੋਕ ਪਾਈ ਇਹ ਸਰਕਾਰ ਬਿਲਕੁਲ ਟੋਟਲੀ ਫੇਲ ਹੋਈ ਹੈ ਰੇਤ ਮਾਫੀ ਚੱਕਰ 'ਚ ਇਹ ਤਾਂ ਹੈ ਨਹੀਂ ਗਰੁੱਪਿਜ਼ਮ ਪਹਿਲਾਂ ਬਣਿਆ ਸੀ ਆਪਣਾ ਤੁਹਾਨੂੰ ਪਤਾ ਚਾਹੇ ਫਿਰੋਜ਼ਪੁਰ ਦੇ ਬੰਦੇ ਹੋਣ ਚਾਹੇ ਫਰੀਦਕੋਟ ਦੇ ਹੋਣ ਲੋਕਾਂ ਨੇ ਪਹਿਲਾਂ ਮਾਫੀ ਚਲਾਇਆ ਸੀ ਅਕਾਲੀ ਸਰਕਾਰ ਵੇਲੇ ਲੇਕਿਨ ਤੁਸੀਂ ਕਿਹੜਾ ਰੋਕ ਲਿਆ ਕੇ ਜੇ ਆਪਾਂ ਉਹਨਾਂ ਨੂੰ ਮਾੜਾ ਕਹਿੰਦੇ ਸੀ ਤਾਂ ਸਰਕਾਰ ਉਹਨਾਂ ਦੇ ਲੋਕ ਨਹੀਂ ਆ ਸਕੇ ਦੁਬਾਰਾ ਪਰ ਤੁਸੀਂ ਤਾਂ ਘੱਟੋ ਘੱਟ ਕੰਟਰੋਲ ਲਾ ਲਓ ਉਹ ਜਿਹੜਾ ਮੇਨ ਹੈਗਾ ਦੋ ਇਸ਼ੂ ਹੈ ਜੀ ਲੋਕਲ ਮਾਈਨਿੰਗ ਦੇ ਉੱਪਰ ਅਜੇ ਵੀ ਕਾਂਗਰਸ ਦੇ MLA ਜਿਹੜੇ ਅਜੇ ਵੀ ਕਿ ਨਾ ਕਿੱਥੇ ਥਾਂ 'ਤੇ ਇਨਵੋਲਵਮੈਂਟ ਨੇ ਔਰ ਕਿਤੇ ਨਾ ਕਿਤੇ ਜਿਹੜੀ ਆ ਸਿੰਗਲ ਲੀਡਰ ਇਨਵੋਲਵਮੈਂਟ ਹੈਗੀ ਹੈ ਮਾਈਨਿੰਗ ਦੇ ਵਿੱਚ ਇਹਨਾਂ ਨੂੰ ਅਜੇ ਵੀ ਸਰਕਾਰ ਨੂੰ ਕਿਤੇ ਠੋਸ ਕੰਮ ਕਰਨਾ ਪਏਗਾ ਕਿਉਂਕਿ ਜਿਹੜੀ ਪਾਲਿਸੀ ਇੰਪਲੀਮੈਂਟ ਹੋਣ ਤੋਂ ਬਾਅਦ ਜਿਹੜੇ ਕਮੇਟੀ 3 ਮੈਂਬਰ ਸੀਗੇ 2 ਮੈਂਬਰ ਮੰਨਣ ਪਤਾ ਨਹੀਂ ਹੈ ਸਿੱਧੂ ਸਾਹਿਬ ਇਕੱਲੇ ਤੁਰੇ ਫਿਰਦੇ ਨਾ ਕਿ ਇਹ ਕਿਤੇ ਨਾ ਕਿਤੇ ਸਰਕਾਰ ਨੂੰ ਆਪਣਾ ਸਿਸਟਮ ਚਲਾਉਣਾ ਪਏਗਾ ਲੋਕਾਂ ਨੂੰ ਜੋ ਵਾਅਦੇ ਕੀਤੇ ਨਿਭਾਉਣੇ ਪੈਣਗੇ ਆ ਕੇ ਤੁਸੀਂ ਐਸ ਐਚ ਓ ਨੇ ਅਗਰ ਐਲੀਗੇਸ਼ਨ ਲਗਾ ਤਾ ਐਸ ਐਚ ਓ ਹੁਣ ਆਪਣੇ ਆਪ 'ਤੇ ਉਹਨੂੰ ਪਤਾ ਲੱਗ
चाहे उन्होंने पता सगा हथियार लैके चला गया। हूँ जी देखा जाए वो एक बाहर इंस्पैक्टर खड़ा है एक और लाइन है और उन्होंने कितना पता लगा जी सिक्योरिटी इंचार्ज है कि ये को हथियार नहीं वो तो तीन दिन तो हथियार दिखा ही रहा है अपना भी मेरे को दो रवालर एक सरकारी गैर सरकारी है। देखो ओता देखो जी हर कोई जो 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 जरा हूँ आरोपी है कस्टडी च जगदीशपुर लग कह सकता है कि फलाने फलाने वो है फलाना चोर है ठाका है क्योंकि जो कस्टडी चीज आ गए तो जो मर्जी बोली जाके तुम तो आरोपी हो ना आरोपी हूँ जो मर्जी है लिखी लगावे किसी उपर लावा हूँ चाहे पीएम के उपर लावे भी मोदी मैंने फसा रहा हूँ तो वह कोई असर नहीं है क्योंकि जस्ट स्टेटमेंट है बयानबाजी है थोड़ा जहां पता कि भी एक वो हर बार कहना मैं मीडिया जस्टिफाई करेगा मैं मीडिया बचाएगा करेगा के धमकी दे रहा है चंगे गाला बोलते पे कितों तक लैके जाओगे एस एच ओ ला रहे हो सरकार बदल के रखे हाँ जी मोहम्मद खालिद जो भी इस सब जो सुबीर बाजवा ने भी कही सारी सियासत कह रही है इस पूरे मामले इलेक्शन कमीशन की भूमिका बनती है। देखो इलेक्शन कमीशन का काम है फ्री एंड फेयर इलेक्शन करवाना और उसके विच अगर इलेक्शन कमीशन जिन्ने भी अधिकारी उस वेले काम कर रहे हैं उस कॉन्स्टिट्यूएंसी के विच जिहड़े इलेक्शन नाल संबंधित है वह सारे इलेक्शन कमीशन के निर्देश के मुताबिक काम करना है। अगर इलेक्शन कमीशन के निर्देश के मुताबिक एफ आई आर हुई है और उसके बाद वो एफ आई आर जस्टिफाइड है और उस एफ आई आर के मुताबिक फरदर कार्रवाई हो रही है उसके बाद जो एस एच ओ इनवॉल्व है उसके पर यह है कि वह एक दिन पहला किसी होटल के किसी पोलीटिकल पार्टीज़ के नाल एफिलिएटिड था उसके बाद यह कहा जा रहा है कि एस एच ओ जिहड़ा है मैंटली स्टेबल नहीं है यह कहा जा रहा है एस एच ओ दी पोलीटिकल एसपीरेशनज हैं एस एच ओ पोलीटिकल पार्टीज़ के कहते काम कर रहा यह सब चीज़ें जिहड़ियां हैगियां इहदा डिपार्टमेंट इनकुआरियां दे विच खुल के सामने आउणगियां। अगर फ्री एंड फेयर जुडिशियल या कोई एडमिनिस्ट्रेटिव इनकुआरी इस तरह की होंगी है जिहदे विच यह सारा घटनाक्रम क्योंकि शुरू कित्थों होया शुरू यही होया एफ आई आर होगी उसके बाद एस एच ओ रिजाइन कर गया उसके बाद एस एच ओ दोबारा ड्यूटी ज्वाइन कर गया ये सब चीज़ें जिहड़ियां हैगियां संदिग्धता दे घेरे च तां किते किने किते सारा कुछ आउंदा है नॉर्मल कंडक्ट नहीं है देखो एक अगर तुसीं एक डिसिप्लिन फोर्स का पार्ट हो गए हो ਤਾਂ ਡਿਸਿਪਲਿਨ ਫੋਰਸ ਦਾ ਪਾਰਟ ਹੋਣ ਦੇ ਨਾਤੇ ਤੁਹਾਨੂੰ ਡਿਸਿਪਲਿਨ ਦੇ ਵਿੱਚ ਤਾਂ ਰਹਿਣਾ ਪਏਗਾ। ਠੀਕ ਹੈ ਤੁਸੀਂ ਇਹ ਨਹੀਂ ਕਹਿ ਸਕਦੇ ਹਾਂ ਠੀਕ ਹੈ ਬਿਲਕੁਲ ਜੰਗਵੀਰ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕੀ ਕਹਿ ਕੇ ਆਏ ਹੋ ਅੱਜ? ਉਹ ਵੀ ਮੈਂ ਦੱਸ ਦਿੰਦਾ ਆਪਣਾ ਪਹਿਲੇ ਥੋੜ੍ਹਾ ਮੈਂ ਡਿਫਰ ਕਰਦਾ ਆਪਣਾ ਡਾਕਟਰ ਸਾਹਿਬ ਤੋਂ ਜਿੱਦਾਂ ਇਹ ਕਹਿ ਰਹੇ ਨੇ ਕਿ ਆਪਣਾ ਇਹ ਓਨਸ ਰਿਸਪੋਂਸਿਬਿਲਿਟੀ ਸਾਰੀ ਐਸ ਐਚ ਓ 'ਤੇ ਲਾ ਰਹੇ ਨੇ ਡਾਕਟਰ ਸਾਹਿਬ ਕਾਂਗਰਸ ਪਾਰਟੀ ਦੀ ਕੋਈ ਰਿਸਪੋਂਸਿਬਿਲਿਟੀ ਨਹੀਂ ਜਿਹੜੀ ਜਿਹੜੀ ਸਰਕਾਰ ਦੀ ਕੋਈ ਰਿਸਪੋਂਸਿਬਿਲਿਟੀ ਨਹੀਂ ਤੁਸੀਂ ਸੀਕੁਐਂਸ ਆਫ ਇਵੈਂਟਸ ਦੇਖੋ ਐਸ ਐਫ ਆਈ ਆਰ ਹੁੰਦੀ ਹੈ ਮੈਰਿਟ 'ਤੇ ਵੀਡੀਓਗ੍ਰਾਫਿਕ ਐਵੀਡੈਂਸ 'ਤੇ ਉਹਦੇ ਬਾਅਦ ਕਾਂਗਰਸ ਪਾਰਟੀ ਹਲਚਲ 'ਚ ਆ ਜਾਂਦੀ ਹੈ ਐਸ ਐਚ ਓ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਉਹਨੂੰ ਫੋਰਸ ਲੀਵ 'ਤੇ ਪ੍ਰੋਸੀਡ ਕਰਨ ਨੂੰ ਕਿਹਾ ਜਾਂਦਾ ਹੈ ਉਹਦੇ ਬਾਅਦ ਉਹਦੀ ਇਨਕੁਆਇਰੀਆਂ ਖੁੱਲਦੀਆਂ ਇਨਕੁਆਇਰੀ ਖੁੱਲਣ ਦੇ ਬਾਅਦ ਵੀ ਉਹਦੇ ਖਿਲਾਫ਼ ਕੁਛ ਨਹੀਂ ਮਿਲਦਾ ਅੱਜ ਤੁਸੀਂ ਦੇਖਿਆ ਕੁੱਕਟ ਅਪ ਚਾਰਜਸ ਕਿ ਵਿਘਨ ਪਾ ਰਿਹਾ ਯੇ ਕਰ ਰਿਹਾ ਕੋਈ ਸੀਰੀਅਸ ਚਾਰਜ ਅਜੇ ਤੱਕ ਸਰਕਾਰ ਉਹਦੇ ਖਿਲਾਫ਼ ਅਜੇ ਤੱਕ ਨਹੀਂ ਲਾ ਸਕੀ। ਦੂਜੇ ਪਾਸੇ ਮੈਰਿਟ ਤੇ ਜਿਹੜੀ ਐਫ ਆਈ ਆਰ ਹੁੰਦੀ ਹੈ ਔਰ ਜਿਹੜਾ ਪ੍ਰਾਈਮਾ ਫੇਸੀਆ ਗਿਲਟੀ ਹੈ ਹਰਦੇਵ ਲਾਡੀ ਇਲੀਗਲ ਮਾਈਨਿੰਗ 'ਤੇ ਔਰ ਆਪਣਾ ਕਰਪਸ਼ਨ 'ਤੇ ਔਰ ਉਹ ਵੀ ਮੈਂ ਦੱਸਦਾ ਨਹੀਂ ਮੈਨੂੰ ਗੱਲ ਕਰਨ ਦਿਓ ਮੈਂ ਤੁਹਾਨੂੰ ਇੰਟਰਪਟ ਨਹੀਂ ਕਰਦਾ ਨਹੀਂ ਵਰਿੰਦਰ ਜੀ ਦਿਸ ਇਜ਼ ਵੈਰੀ ਰੋਂਗ ਨਹੀਂ ਦਿਸ ਇਜ਼ ਵੈਰੀ ਰੋਂਗ ਹੁਣ ਮੈਂ ਤੁਹਾਨੂੰ ਵੀ ਇੰਟਰਪਟ ਕਰੂੰਗਾ ਤੁਸੀਂ ਗੱਲ ਕਰੋ ਹੁਣ ਤੁਸੀਂ ਗੱਲ ਕਰੋ ਔਰ ਇਹ ਮੈਂਟਲੀ ਅਨਸਟੇਬਲ ਦੀ ਮੈਂ ਗੱਲ ਕਰ ਲੈਣਾ ਮੇਰੇ ਵਰਡਸ ਨਹੀਂ ਮੇਰੀ ਗੱਲ ਸੁਣ ਲਓ ਇਹ ਮੇਰੇ ਗੱਲ ਵਰਡਸ ਨਾ ਟਵਿਸਟ ਕਰ ਰਹੇ ਨੇ ਇਹਨਾਂ ਨੇ ਸੁਣਿਆ ਨਹੀਂ ਮੈਂ ਇਹਨਾਂ 5 ਮਿੰਟ ਕਹਿੰਦਾ ਰਿਹਾ ਕਿ ਮੈਰਿਟ ਤੇ ਹੋਈ ਹੈ ਸਭ ਕੁਛ ਹੋਇਆ ਔਰ ਮੈਂ ਇਹਨਾਂ ਨੂੰ ਲਾਸਟ 'ਚ ਇਹ ਕਿਹਾ ਸੀਗਾ ਜੇ ਤੁਹਾਡੇ ਸਾਹ ਨਾਲ ਮੇਰੀ ਵੀਡੀਓ ਖੋਲ ਲਿਓ ਜੇ ਤੁਹਾਡੇ ਸਾਹ ਨਾਲ ਜੇ ਮੈਂਟਲੀ ਅਨਸਟੇਬਲ ਹੋਇਆ ਹੈ ਤੇ ਜੇ ਹੋਇਆ ਕਿੰਨੇ ਕੀਤਾ ਹੈ ਤੁਸੀਂ ਕੀਤਾ ਹੈ ਇਹ ਨਹੀਂ ਕਿਹਾ ਤੇ ਜੇ ਮੈਂ ਜੇ ਹੁਣੀ ਗਲਤੀ ਮੰਨ ਲਾਂਗਾ ਏਪੀ ਜੀ ਦੁਰਾ ਲਓ ਵੀਡੀਓ ਖੋਲ ਲਓ ਹੁਣੀ ਮੈਂ ਕਿਹਾ ਜੇ ਤੁਸੀਂ ਕਹਿੰਦੇ ਹੋ ਮੈਂ ਮੈਂਟਲੀ ਅਨਸਟੇਬਲ ਹੈ ਤੇ ਤੁਸੀਂ ਕੀਤਾ ਹੈ ਠੀਕ ਹੈ ਜੰਗਵੀਰ ਸਿੰਘ ਜੇ ਉਹ ਅਦਾਲਤ ਤੱਕ ਲਾਇਸੈਂਸ ਆਪਣੀ ਰਿਵੋਲਵਰ ਉੱਥੇ ਲੈ ਕੇ ਜਾਂਦਾ ਹੈਗਾ ਹੁਣ ਤੁਸੀਂ ਅਫੈਂਸ ਨਹੀਂ ਮੰਨਦੇ ਕਾਨੂੰਨ 'ਚ ਅਫੈਂਸ ਹੈ ਤਾਂ ਅਫੈਂਸ ਹੋਏਗਾ ਮੈਂ ਤੁਹਾਨੂੰ ਇਹ ਕਹਿਣਾ ਚਾਹ ਰਿਹਾ ਕਿ ਉਹ ਆਦਮੀ ਪਹਿਲੇ ਹੀ ਕਹੀ ਜਾ ਰਿਹਾ ਉਹ ਐਸ ਐਚ ਓ ਪਹਿਲੇ ਹੀ ਕਹੀ ਜਾ ਰਿਹਾ ਕਿ ਮੈਨੂੰ ਲਿਕੁਇਡੇਟ ਕਰ ਦੇਣਾ ਇਹਨਾਂ ਨੇ ਉਹ ਦਿਖਾ ਰਿਹਾ ਪਿਸਤੌਲਾਂ ਕਿ ਮੈਨੂੰ ਲਿਕੁਇਡੇਟ ਕਰ ਦੇਣਾ ਮੈਂ ਪਿਸਟਲ ਆਪਣੀ ਜਿਹੜੀ ਹੈਗੀ ਆ ਆਪਣੀ ਸੇਫਟੀ ਵਾਸਤੇ ਰੱਖ ਰਿਹਾ ਜਿਹੜੇ ਉਹ ਪੁਲਿਸ ਆਫਿਸਰ ਉਹਨੂੰ ਡਿਟੇਨ ਕਰਨਗੇ ਉਹ ਉਹਨੂੰ ਇੱਕ ਇੰਨੀ ਵੱਡੀ ਹਥਿਆਰ
फटाफट अंदर दाखिल हो गया ते मेरा की कर लेंगे। देखो दो गल्लां ने SHO दो कई दिन तो सरकार जी है किस न किस करन दे शिकंजा कसन जा रही थी, लेकिन इन्होंने बेवस चीफ मिनिस्टर का भी नहीं चलिया, उन्हें प्रेस कॉन्फ्रेंस से स्वीकार किया क्योंकि वह इलैक्शन कमीशन ने लगाया सी, उहदा मुलाजम है, वह जिम्मेदार है और इलैक्शन कमीशन ही उत्ते कार्रवाई कर सकता हटाने की भी तो लगाने की भी। सरकार बेवस होने तो बाद कोई ना कोई तरीका सीगा लभदी पई आके ये चलता ही पिया कि प्रोसैस आके, लेकिन वो गलती कह लो जो मर्जी को होया उन्हें आके किया कोर्ट च ले आना हथियार कानूनी तौर पे अपराध होता है। ਤੁਹਾਨੂੰ ਇਸ ਇਹ ਦੇ ਵਿੱਚ ਪੂਰੇ ਵਿੱਚ ਸਰਕਾਰ ਦਾ ਰੋਲ ਲੱਗਦਾ ਪਿਆ ਨਾ? ਨਹੀਂ ਨਹੀਂ ਤੁਸੀਂ ਕਹਿ ਰਹੇ ਹੋ ਸਰਕਾਰ ਉਹ ਮੈਂ ਸਰਕਾਰ ਰਾਹ ਲੱਭਦੀ ਪਈ ਸੀ ਜਦੋਂ ਇੰਟੈਲੀਜੈਂਸ ਏਜੰਸੀਜ਼ ਬੈਠੀਆਂ ਨੇ ਪਤਾ ਲੱਗ ਗਿਆ ਕਿ ਹਥਿਆਰ ਨਾਲ ਲੈ ਕੇ ਉਹਨਾਂ ਬਾਨਾ ਹੋਣਾ ਹੀ ਹੈ। ਤੁਸੀਂ ਨਹੀਂ ਢਿੱਲੋ ਸਾਹਿਬ ਤੁਹਾਨੂੰ ਪਤਾ ਨਹੀਂ ਤੁਸੀਂ ਕਿ ਪੈਵੀਂ ਕਹ ਲਈ ਯਾਰ ਸਿਰਫ ਇੱਕ ਗੱਲ ਪੁੱਛਣਾ ਚਾਹੁੰਦਾ ਦੋ ਗੱਲਾਂ ਬਰਿੰਦਾ ਢਿੱਲੋ ਉਸ ਤੋਂ ਬਾਅਦ ਬਰਿੰਦਾ ਢਿੱਲੋ ਮੈਂ ਸਵਾਲ ਤੋਂ ਮੈਂ ਸਵਾਲ ਤੋਂ ਲੈ ਲੈਣਾ ਬਰਿੰਦਾ ਨੂੰ ਸਵਾਲ ਕਿਉਂ ਲੈਵੋ ਤੁਸੀਂ ਸਵਾਲ ਬੜਾ ਸਿੰਪਲ ਹੈ ਇਸ ਪੈਨਲ ਦੇ ਸਵਾਲ ਇਹ ਉੱਠ ਰਿਹਾ ਕਿ ਪੂਰੇ ਘਟਨਾਵਾਂ ਕਰਨ ਦੇ ਵਿੱਚ ਸਰਕਾਰ ਦਾ ਰੋਲ ਲੱਗਦਾ ਪਿਆ ਜਵਾਬ ਦੇ ਦਿਓ ਮੈਂ ਹਾਂ ਦੋ ਗੱਲਾਂ ਇਹ ਨਹੀਂ ਹੋ ਸਕਦਾ ਵੀ ਮੇਰੀ ਗੱਲ ਜਿਹੜੀ ਮੈਂ ਕਹਾਂ ਉਸ ਝੂਠ ਹੋਈ ਤੇ ਜਿਹੜੀ ਉਹੀ ਸੇਮ ਗੱਲ ਇਹ ਕਹਿਣ ਉਹ ਸੱਚ ਹੋ ਜਾਵੇ ਜੇ ਮੈਂ ਵੀ ਕਹਾਂ ਨਹੀਂ ਜੇ ਮੈਂ ਵੀ ਹੋਵਾਂ ਕੋਈ ਵੀ ਫੈਸਲਾ ਕਰ ਲੈਣਗੇ ਲੋਕ ਨਹੀਂ ਦੋ FIR ਦਰਜ ਹੁੰਦੀਆਂ ਲੋਕ ਫੈਸਲਾ ਕਰ ਲੈਣਗੇ ਦੋ FIR ਦਰਜ ਹੁੰਦੀਆਂ ਇੱਕ FIR ਨੂੰ ਇਹ ਮਾਫੀਆ ਵਾਲੀ FIR ਨੂੰ ਇਹ ਸੱਚ ਮੰਨ ਲੈਂਦੇ ਆ ਜਿਹੜੀ ਦੂਜੀ FIR ਦਰਜ ਹੁੰਦੀ ਆ ਜਿਹੜੀ ਸੈਸ਼ਨ ਜੱਜ ਦੇ ਹੁੰਦੀ ਆ ਉਹਨੂੰ ਇਹ ਝੂਠ ਕਹਿ ਦਿੰਦੇ ਆ ਝੂਠ ਨਹੀਂ ਹੈ ਨਹੀਂ ਫਿਰ ਮੈਂ ਤੁਹਾਡੀ ਦੀ ਗੱਲ ਕਰ ਰਿਹਾ ਮੈਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰ ਰਿਹਾ FIR ਆ ਦੋ ਦਰਜ ਹੋਣ हथियार लैके सैशन जज का सिक्योरिटी वाला बंदा कोई सरकार का बंदा नहीं है सैशन जज की सिक्योरिटी अफसर ओहदे वल्लों कंप्लेंट जांदी आ और ओहदे ते परचा दर्ज हुंदा सरकार ने ना उत्थे SSP कहिंदा ना उत्थे बारादरी पुलिस स्टेशन च परचा दर्ज हुंदा। मैं सिर्फ इन्नी गल कह रहा माफिया वाला परचा इन्हां नूं सच्चा लगन लग पैंदा ते जिहड़ा सैशन जज वाला परचा इन्हां नूं झूठा लगन लग पैंदा ਜਦੋਂ ਤੱਕ ਤਾਂ ਸੱਚ ਲੱਗਦਾ ਕਿ ਨਹੀਂ ਰਿਕਾਰਡ ਜਾ ਰਿਹਾ ਮੈਂ ਤਾਂ ਕਹਿ ਰਿਹਾ ਸ਼ੇਰੋ ਵਾਲੀਆ ਦੇ ਖਿਲਾਫ ਪਰਚਾ ਜਿਹੜਾ ਹੈ ਉਹ ਤੁਹਾਨੂੰ ਸੱਚਾ ਲੱਗਦਾ ਹੈ ਕਿ ਝੂਠਾ ਲੱਗਦਾ ਹੈ ਇਹਨਾਂ ਨੂੰ ਇਹ ਲੱਗਦਾ ਵਾ ਰਿਕਾਰਡ ਤੇ ਆ ਜਾਓ ਇੱਕ ਮਿੰਟ ਸਵਾਲ ਦਾ ਜਵਾਬ ਦੇ ਦਿਓ ਜਿਹੜੀ ਲਾਡੀ ਸ਼ੇਰੋਵਾਲੀ ਤੇ FIR ਹੋਈ ਹੈ ਉਹ ਝੂਠੀ ਹੈ ਮੈਂ ਤੁਹਾਨੂੰ ਉਹੀ ਕਹਿ ਰਿਹਾ ਉਹ ਝੂਠੀ ਹੈ ਮੇਰੇ ਸਵਾਲ ਦਾ ਜਵਾਬ ਦੇ ਦਿਓ ਬਸ ਸਟੇਟ ਅੱਛਾ ਹੁਣ ਉਹ ਝੂਠੀ ਹੈ ਕਿ ਨਹੀਂ ਮੈਂ ਪੁੱਛ ਰਿਹਾ ਤੁਸੀਂ ਦੱਸੋ ਜਿਹੜੀ ਅੱਜ SHO ਤੇ ਜਿਹੜੀ FIR ਹੋਈ ਉਹ ਸੱਚੀ ਹੈ ਝੂਠੀ ਹੈ ਹੁਣ ਮੈਂ ਦੱਸ ਦਿਓ ਜਵਾਬ ਤੁਸੀਂ ਦੇਣਾ ਕਿ ਮੈਂ ਦੇਣਾ ਸਾਰੇ ਦੱਸ ਦੇ ਜਵਾਬ ਤੁਸੀਂ ਦੇਣਾ ਕਿ ਮੈਂ ਦੇਣਾ ਤੁਸੀਂ ਸਵਾਲ ਕਰਨ ਵਾਲੇ ਨੂੰ ਸਵਾਲ ਕਰ ਰਹੇ ਹੋ ਮੈਂ ਤੁਹਾਨੂੰ ਸਵਾਲ ਸਿੰਪਲ ਕਰ ਰਿਹਾ ਸੁਣੋ ਨਹੀਂ ਜਵਾਬ ਦੇ FIR ਨੂੰ ਇਨਵੈਸਟੀਗੇਟ ਹੋ ਲੰਦੋ ਦੇਖੋ ਜਿਹੜੀ ਤੁਸੀਂ ਇਨਵੈਸਟੀਗੇਟ ਹੋ ਲੰਦੋ ਜਦੋਂ ਇਨਵੈਸਟੀਗੇਸ਼ਨ ਹੋਊਗੀ ਜੋ ਸੱਚ ਦਾ ਸੱਚ ਦੇ ਦੁੱਧ ਦਾ ਦੁੱਧ ਆਜੂਗਾ ਬਿਲਕੁਲ ਫਿਰ ਬਿਲਕੁਲ ਇੱਕ ਮਿੰਟ ਤਾਂ ਪਹਿਲੇ ਹਾਂ ਇੱਕ ਤਾਂ ਪਹਿਲੇ ਜੋ ਸਰਕਾਰ ਕਹਦੇ ਉਹ ਸਰਕਾਰ ਨੇ ਅਕਾਲੀ ਦਲ ਦੇ ਉੱਤੇ ਬਰਿੰਦਾ ਢਿੱਲੋ ਬਰਿੰਦਾ ਢਿੱਲੋ ਦੇਖੋ ਜੀ ਇਹਨਾਂ ਨੂੰ ਪੁੱਛੋ ਦੇਖੋ ਕਿ ਸਰਕਾਰ ਨੂੰ ਪੁੱਛੋ ਸਰਕਾਰ ਨੇ ਹਰਦੇਵ ਲਾਡੀ ਨੂੰ ਹੋੜ ਕਰਨ ਚੈਟ ਗੱਲ ਦਾ ਜਵਾਬ ਦੇ ਹੋੜ ਕਲੀਨ ਚੈਟ ਦਿੱਤੀ ਸੁਖਿਓ ਸਿੰਘ ਬਾਦਲ ਨੂੰ ਕਲੀਨ ਚੈਟ ਦੇ ਫਿਰਦੇ ਹੋ ਤੁਸੀਂ ਵਿਕਰਮ ਸਿੰਘ ਮਜੀਠੀਆ ਨੂੰ ਕਲੀਨ ਚੈਟ ਦੇ ਫਿਰਦੇ ਹੋ ਤੁਸੀਂ ਤੋਤਾ ਸਿੰਘ ਨੂੰ ਕਲੀਨ ਚੈਟ ਦੇ ਰਹੇ ਹੋ ਤੁਸੀਂ ਦੇ ਰਹੇ ਹੋ ਮਨੁੱਖੇ ਨੂੰ ਕਲੀਨ ਚੈਟ ਦੇ ਫਿਰਦੇ ਹੋ ਤੁਸੀਂ ਬੀਬੀ ਜਗੇ ਗਰੀਰ ਕੌਰ ਨੇ ਬੀਬੀ ਜਗੇ ਗਰੀਰ ਕੌਰ ਨੇ ਵਿਕਰਮ ਸਿੰਘ ਮਜੀਠੀਆ ਨੂੰ ਕਲੀਨ ਚੈਟ ਦਿੱਤੀ ਹੈ ਗਰੀਰ ਕੌਰ ਇਹਨਾਂ ਦੀ ਤੁਸੀਂ ਬਰਿੰਦਰ ਜੀ ਅਖਬਾਰ ਨਹੀਂ ਪੜ੍ਹਦੇ ਇੱਕ ਮਿੰਟ ਰੁਕੋ ਬਰਿੰਦਰ ਜੀ ਅਖਬਾਰ ਨਹੀਂ ਪੜ੍ਹਦੇ ਬਰਿੰਦਰ ਜੀ ਅਖਬਾਰ ਨਹੀਂ ਪੜ੍ਹਦੇ ਇੱਕ ਛੋਟਾ ਜਿਹਾ ਬ੍ਰੇਕ ਲੈ ਲਵਾਂ ਮੈਂ ਜਸੇ ਕੋਲ ਜਾਣਾ ਹੀ ਪਰ ਤੁਸੀਂ ਜਾਣੇ ਤਾਂ ਆ ਰਹੇ ਜਸੇ ਇੱਕ ਛੋਟਾ ਜਿਹਾ ਬ੍ਰੇਕ ਗਰੀਰ ਕੌਰ ਇਹ ਅਖਬਾਰ ਨਹੀਂ ਪੜ੍ਹਦੇ ਇੱਕ ਛੋਟਰੀ ਦਲ ਦਾ ਪ੍ਰਧਾਨ ਬਣਾਉਂਦੇ ਆ ਇਸ ਸਾਹਮ ਨਾਲ ਚੱਲਦੇ ਹੀ ਨਹੀਂ ਇੱਕ ਮਿੰਟ ਰੁਕੋ ਇੱਕ ਰੁਕੋ ਇੱਕ ਮਿੰਟ ਜਾਣਾ ਮੈਂ ਛੋਟਾ ਜਿਹਾ ਬ੍ਰੇਕ ਇਹਨਾਂ ਤੋਂ ਗੱਲਾਂ ਨਹੀਂ ਆਉਂਦੀਆਂ ਇੱਕ ਮਿੰਟ ਰੁਕੋ ਇੱਕ ਮਿੰਟ ਵਿਕਰਮ ਸਿੰਘ ਮਜੀਠੀਆ ਇੱਕ ਮਿੰਟ ਗਰੀਰ ਕੌਰ ਮਲੂਕਾ एक छोटा ब्रेक लेने हैं नहीं रोक रहे ब्रेक शायद थोड़ा शांत हो जाए एक छोटा ब्रेक लेने ब्रेक में वापस आवांगे मोहम्मद खालिद ने एक डिबेट दे विच किया सीगा शाहकोट दे मुद्दियां दी गल क्यों नहीं हो रही असी एक डिबेट कीती सी शाहकोट दे मुद्दियां दी गल कीती सी अज फिर मुद्दियां दी गल नहीं हो रही क्योंकि कुंभ कमा के सारी सियासत परचियां ते टिकी हुई है ते सवाल है जिहड़ा वो एक दूजे ते चुके जा रहे हैं
कोई कहता कि उन्होंने क्लीन चिट क्यों देती, उन्होंने क्लीन चिट क्यों देती, तो जो ये गल आती है कि जांच पड़ताल हो लैन दो, दुध का दुध पानी का पानी हो जाएगा, उदो फिर रौला पै जाता है, क्योंकि दुध का दुध तो पानी का पानी जो होगा उदो देखी जाएगी। पर अज की तरीक में तो सिर्फ सियासत हो रही है। ब्रेक तो वापस आ रहे हैं, आखिरी हिस्से में कुछ होर सवाल होंगे। शाहकोट जिमनी चोन की सिर्फ थानेदारी लड़ाई बन गई है। सुखबीर बाजवा, तुसी पुलिस तंत्र नूं बहुत लंबे समय तो कवर करते आ रहे हो। सुखबीर बाजवा, जिहड़ा कुछ हुण हो रहा सब कुछ पुलिस तंत्र दे विच, इस तो पहला कदे इहो जिहा कुछ होया जां हुंदा रहिंदा सीगा, बाहर नहीं आउंदा सी? एक एस एच ओ लैवल ते बड़ा फस्ट टाइम है, क्योंकि पंजाब दे 385 एस एच ओ ने अलग अलग पुलिस स्टेशन तैनात ने, और पूरे पंजाब दे हुण जिहड़े नवें थाने बने ते उस तो बाद मेरे ख्याल दे विच, क्योंकि सानूं 18-19 साल हो गए पत्रकारिता च, असीं इह जम ओल्ड देखे नहीं आ कि एक एस एच ओ दा दौरा अफसर एस पी रैंक का जिहड़ा होना जां रिजाइन लैणा पहला जाना उही पहला बोलदे ने काफ़ी, लेकिन जिहड़ी आ पूरी घटनाक्रम देखी आके जिहड़ी हैगा परचा माइनिंग का होना एस एच ओ दे एलीगेशन लगाना, क्योंकि ये जो चीज़ा ना सरकार नूं असल च ये जो ने परसन एलीगेशन लगाए ने वो सरकार नूं सूट नहीं करते, ना सूट कर सकते, क्योंकि वो परसनल लैवल का सीगा आके जवाब भी उदां दे अगों आया सरकार वालों भी आया जी तो उन्होंने अरैसट सीगा। देखो पूरा ये जिदा कहिंदे एस एच ओ बोल रहा है, उन्होंने पता सी मैं गाल कड्डांगा बोलांगा अगे की एक्शन होणगे, हुण डिपार्टमेंट इनकुआरी खोलनी है जी, सस्पेंड करना है। अज एस एच ओ नवा लाता उन्हें हरदीप सिंह उत्थे महतपुर का लाता, उत्थों खनेजो लैके लाता नवा, इलैक्शन कमीशन ने ऑर्डर किया जिहड़ी सी आके, ये नाल प्रोसैस चलता पे। जिहड़ी मोटी गल है कि ये एस एच ओ का बार बार बोलना तो कहना मेरे ख्याल च कितना कितने जिहड़ी है वो कानून का हिस्सा है। हुण डिसमिस भी होएगा कहिंदे ਜਸੂਕਰ ਲੱਗਣੀ ਜੋ ਚੱਲਦਾ ਪਿਆ ਜੀ, ਡਿਸਿਪਲਿਨ ਫੋਰਸ ਦੇ ਵਿੱਚ ਇੱਕ ਪੈਰਾ ਹੈਗਾ ਉਹ 'ਚ, ਜੇ ਕੋਈ ਸਰਕਾਰੀ ਮੁਲਾਜ਼ਮ ਜਿਹੜਾ ਪਬਲਿਕ ਡੋਮੇਨ 'ਚ ਕੰਮ ਕਰਦਾ ਉਸ ਨੂੰ ਜਿਹੜਾ ਬੋਲਣਾ ਉਹਦੇ ਉੱਪਰ 311 ਲੱਗਦੀ ਹੈ, ਔਰ ਇਹ ਕਹਿਣਾ ਕਿ ਵੀ ਇਹ ਪੋਲੀਟੀਕਲ ਪਾਰਟੀ ਉਹਨੂੰ ਪਤਾ ਕੀ ਹੋਣਾ, ਇਹ ਹੁਣ ਸਾਰੀ ਉਮਰ ਨੌਕਰੀ ਉਸ ਹਿਸਾਬ ਨਾਲ ਨਹੀਂ ਕਰ ਪਾਇਆ, ਕਿਉਂਕਿ ਉਸ ਨੂੰ ਨੌਕਰੀ ਕਰਨ ਦਾ ਮੌਕਾ ਦਿੱਤਾ ਨਹੀਂ ਜਾਏਗਾ, ਕਿਉਂਕਿ ਜੋ ਉਹਨੇ ਡਿਸਿਪਲਿਨ ਫੋਰਸ ਦੇ ਹਾਲਾਤ ਕੀਤੇ ਨੇ। ਸੁਖਬੀਰ ਬਾਜਵਾ, ਇੱਕ ਸੋਸ਼ਲ ਮੀਡੀਆ ਇਹਦਾ ਮਤਲਬ ਇਹ ਹੋਇਆ ਕਿ ਉਹ ਸਿਆਸਤ ਦਾ ਸ਼ਿਕਾਰ ਹੋ ਗਿਆ? ਪੂਰਾ ਸ਼ਿਕਾਰ ਹੋਇਆ ਜੀ ਆਖਿਰ ਪੂਰਾ, ਕਿਉਂਕਿ ਉਸਨੇ ਜੋ ਪਿੱਛੇ ਕਾਲਿੰਗ ਸਿਸਟਮ, ਚਲੋ ਠੀਕ ਹੈ ਕੋਈ ਚਾਹੇ ਆਮ ਆਦਮੀ ਪਾਰਟੀ ਚਾਹੇ ਅਕਾਲੀ ਦਲ ਵਾਲੀ ਕੋਈ ਕਾਲ ਹੋਈ ਨਹੀਂ ਹੋਈ ਅਲੱਗ ਗੱਲ ਹੈ, ਲੇਕਿਨ ਜਿਸ ਤਰ੍ਹਾਂ ਤੁਸੀਂ ਉਹਨੂੰ ਵੇਖਿਆ ਕਿ ਉਹ ਸ਼ਰਾਬ ਪੀ ਕੇ ਜਾਂ ਡਰਿੰਕ ਕਰਕੇ ਜਿਵੇਂ ਬਾਈਟ ਦੇ ਰਿਹਾ ਕਰ ਰਿਹਾ, ਜੋ ਹਾਲਾਤ ਬਣ ਰਹੇ ਨੇ ਇੱਦਾਂ ਕਰਕੇ, ਮੇਰੇ ਖਿਆਲ 'ਚ ਆਮ ਬੰਦਾ ਨਹੀਂ ਕਰ ਸਕਦਾ ਕਿ, ਔਰ ਜੋ ਵਾਰ ਵਾਰ ਐਲੀਗੇਸ਼ਨ ਸਰਕਾਰ 'ਤੇ ਲਗਾ ਰਿਹਾ ਇਹ ਬਲਤ ਹੀ ਇੱਕ, ਤੁਸੀਂ ਉਹਨੂੰ ਪਤਾ ਕਿ ਵੀ ਮੈਂ ਜਿਸ ਫੋਰਸ ਦੇ ਵਿੱਚ ਬੈਠਾ ਉਹ ਆਪਣੇ ਅਫਸਰਾਂ ਨੂੰ ਨਹੀਂ ਬਖਸ਼ਦਾ ਪਿਆ ਕਿ, ਦੇਖੋ ਐਲੀਗੇਸ਼ਨ ਇਹ ਹੁਣ ਅਕਾਲੀ ਦਲ ਚਾਹੇ ਦੂਜੀ ਪਾਰਟੀ ਬਣਾ ਰਹੀ ਹੈ ਕਿ ਉਹ ਤਾਂ ਦਬਾਅ ਹੈ, ਦੇਖੋ ਜੀ ਉਹਦਾ ਪਿਛੋਕੜ ਦਾ ਬੋਲੋ ਕੁਛ ਕਰ ਲਓ ਆ ਕੇ, ਉਹ ਕਿਤੇ ਨਾ ਕਿਤੇ ਮਾਨਸਿਕ ਤੌਰ 'ਤੇ ਪ੍ਰੈਸ਼ਰ ਪਿਆ ਹੋਇਆ ਉਹਦੇ ਉੱਪਰ ਆ ਕੇ, ਔਰ ਉਸ ਤੋਂ ਬਾਅਦ ਉਹਨੇ ਸਟੇਟਮੈਂਟ ਦੇ ਰਿਹਾ, ਮੈਨੂੰ ਲੱਗਦਾ ਕਿ ਵੀ ਇਹ ਡਿਪਾਰਟਮੈਂਟ ਨੇ ਐਕਸ਼ਨ 311 ਵੀ ਲੈਣੀ ਹੈ। ਹੁਣ ਡਿਪਾਰਟਮੈਂਟ ਨੇ ਅੱਜ ਦੀ ਇਨਕੁਆਇਰੀ ਖੋਲ੍ਹਣ ਵਾਸਤੇ ਔਰਡਰ ਕੀਤੇ ਹੋਏ ਨੇ, ਇੱਕ ਡਿਪਾਰਟਮੈਂਟ ਨੂੰ ਅਲੱਗ ਇਨਕੁਆਇਰੀ ਕਰ ਰਿਹਾ, ਉਹ ਸ਼ਾਇਦ ਜਿਹੜੀ ਹੈ ਡੀ ਆਈ ਜੀ ਜਾਂ ਆਈ ਜੀ ਰੇਂਜ ਨੂੰ ਸੌਂਪੀ ਜਾ ਰਹੀ ਹੈ, ਕਿਉਂਕਿ ਪੁਲਿਸ ਦਾ ਸਿਆਸੀਕਰਨ ਹੈ ਜਿਹੜਾ ਉਹ ਬਾਹਰ ਆ ਗਿਆ। ਦੇਖੋ ਸਿਆਸੀਕਰਨ ਇਸ ਤਰ੍ਹਾਂ ਹੈਗਾ ਜੇ ਅਸੀਂ ਕਹਿੰਦੇ ਹੋ ਪੋਲੀਟੀਕਲ ਐਸ ਐਚ ਓ ਤਾਂ ਲੱਗਦੇ ਨੇ ਪੋਲੀਟੀਕਲੀ ਦੇ ਤੌਰ 'ਤੇ ਲਗਾ ਦੇਣੇ, ਚਾਹੇ ਅਕਾਲੀ ਬੀਜੇਪੀ ਸਰਕਾਰ ਸੀ ਚਾਹੇ ਇਹ ਨੇ, ਇਹ ਕੋਈ ਵੀ ਮੇਰੇ ਖਿਆਲ ਔਨ ਮੈਡ ਕਿਉਂ ਕਿਸੇ ਨਾ ਕਿਸੇ ਨੂੰ ਹਲਕਾ ਵਾਈਜ਼ ਇੰਚਾਰਜ ਕਰਕੇ ਕੋਈ ਲਾਉਂਦੇ ਨੇ ਹਾਈ ਹੈ, ਲੇਕਿਨ ਇਹ ਤਾਂ ਕਰਕੇ ਹਾਈਲਾਈਟ ਹੋ ਗਿਆ ਜਿਸ ਇਲੈਕਸ਼ਨ ਦੇ ਵਿੱਚ ਐਸ ਐਚ ਓ ਖੁਦ ਲਾਏ ਇਲੈਕਸ਼ਨ ਕਮਿਸ਼ਨ ਨੇ, ਉਹੀ ਐਸ ਐਚ ਓ ਬਾਗੀ ਹੋ ਗਿਆ, ਉਹ ਸਰਕਾਰ ਦੇ ਖਿਲਾਫ ਉਲਟ ਹੋ ਗਿਆ, ਔਰ ਬੋਲਿਆ ਵੀ ਉਲਟਾ ਇਸ ਤਰ੍ਹਾਂ ਦਾ ਆ ਕੇ ਕਿ ਜਿਹੜਾ ਸਿੱਧਾ ਚੀਫ ਮਿਨਿਸਟਰ ਨੂੰ ਉਹਨੇ ਪਰਸਨਲੀ ਜਿਹੜੇ ਐਲੀਗੇਸ਼ਨ ਲਗਾ ਦਿੱਤੇ ਆ। ਹੁਣ ਨਿੱਜੀ ਲੜਾਈ ਬਣ ਗਈ ਹੈ? ਨਿੱਜੀ ਲੜਾਈ ਤਾਂ ਚੱਲਦੀ ਪਈ ਹੁਣ ਆ ਕੇ, ਹੁਣ ਉਹਨੂੰ ਮਿਲਦੀ ਹੈ ਸ਼ਹਿ, ਹੁਣ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖੋ ਆ ਕੇ ਉਹਦੇ ਉੱਪਰ ਪੰਜਾਬ ਪੁਲਿਸ ਦੇ ਨਾਂ ਤੇ ਆ ਕੇ ਉਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਵੀ ਤੇਰਾ ਨਾਂ ਜੋ ਵੀ ਹੈ ਧੱਕਾ ਇਨਜਸਟਿਸ ਦੇ ਨਾਂ ਤੇ ਪਕੜ ਲਵੇ। ਮੁਹੰਮਦ ਖਾਲਿਦ, ਮੈਂ ਤੁਹਾਡੇ ਤੋਂ ਟੈਕਨੀਕਲ ਚੀਜ਼ ਸਮਝਣਾ ਚਾਹੁੰਦਾ ਜੀ। ਕਾਂਗਰਸ ਐਮਐਲਏ ਦੇ ਖਿਲਾਫ, ਕਾਂਗਰਸ ਉਮੀਦਵਾਰ ਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ, ਉਸ ਐਫ ਆਈ ਆਰ ਦੀ ਜਿਹੜੀ ਜਾਣਕਾਰੀ ਹੈ ਉਹ ਜਿਹੜੀ ਇਲੈਕਸ਼ਨ ਕਮਿਸ਼ਨ ਦੇ ਕੋਲ ਐਫੀਡੇਵਿਟ ਦਿੱਤਾ ਜਾਂਦਾ ਉਹਦੇ ਵਿੱਚ ਨਹੀਂ ਪਾਈ ਜਾਂਦੀ, ਹੁਣ ਕੀ ਹੋਊਗਾ? ਦੇਖੋ ਇੱਦਾਂ ਹੈ ਕਿ ਜਿਸ ਵੇਲੇ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਦੇ ਹੋ ਆਪਣੀਆਂ ਨਿੱਜੀ ਸਾਰੀਆਂ ਜਿਹੜੀ ਹੈਗੀਆਂ ਡਿਟੇਲਸ ਦੇਣੀਆਂ ਪੈਂਦੀਆਂ, ਅਗਰ ਉਹਦੇ ਵਿੱਚ ਇਹ ਕਾਲਮ ਹੈ ਕਿ ਤੁਹਾਡੇ ਉੱਪਰ ਐਫ ਆਈ ਆਰ ਹੋਈ ਹੋਈ ਹੈ ਔਰ ਉਹ ਤੁਸੀਂ ਨਹੀਂ ਦਿੰਦੇ ਤਾਂ ਇਲੈਕਸ਼ਨ ਕਮਿਸ਼ਨ ਉਹਦੀ ਕੋਗਨੀਜੈਂਸ ਲਏਗਾ ਹੀ ਲਏਗਾ। ਅਗਰ ਤੁਹਾਨੂੰ ਕਨਵਿਕਸ਼ਨ ਹੋਈ ਹੋਈ ਹੈ ਔਰ ਕਨਵਿਕਸ਼ਨ ਦਾ ਤੁਸੀਂ ਵੇਰਵਾ ਨਹੀਂ ਦਿੰਦੇ ਤਾਂ ਇਲੈਕਸ਼ਨ ਕਮਿਸ਼ਨ ਨੇ ਜਿਸ ਵੇਲੇ ਸਕਰੂਟਨੀ ਹੋਣੀ ਹੈ ਪੇਪਰ ਦੀ ਤਾਂ ਉਸ ਵੇਲੇ ਇਸ ਚੀਜ਼ ਨੂੰ ਧਿਆਨ 'ਚ ਰੱਖਣਾ। ਅਗਰ ਉਹਨਾਂ ਨੂੰ ਇਹ ਇਨਪੁੱਟ ਮਿਲਦਾ ਕਿ ਇਹਨਾਂ ਪਰ ਐਫ ਆਈ ਆਰ ਹੈ ਲੇਕਿਨ ਉਹਦਾ ਵੇਰਵਾ ਇਹਦੇ ਵਿੱਚ ਨਹੀਂ ਹੈ ਜਾਂ ਕੋਈ ਕਨਵਿਕਸ਼ਨ ਹੈ ਉਹਦਾ ਵੇਰਵਾ ਉਹਨਾਂ ਖਾਨਿਆਂ ਦੇ ਵਿੱਚ ਨਹੀਂ ਲਿਖਿਆ ਹੋਇਆ
ਤਾਂ ਜਿਸ ਵੇਲੇ ਸਕਰੂਟਨੀ ਹੋਣੀ ਹੈ ਉਸ ਵੇਲੇ ਇਲੈਕਸ਼ਨ ਕਮਿਸ਼ਨ ਨੇ ਉਹਦੀ ਕੋਗਨੀਜੈਂਸ ਲੈਣੀ ਹੈ, ਉਹਦੇ ਮੁਤਾਬਕ ਫੈਸਲਾ ਕਰਨਾ ਹੈ। ਪਰਚਾ ਰੱਦ ਹੋ ਸਕਦਾ? ਨਹੀਂ, ਪਰਚਾ ਦੇਖੋ, ਅਗਰ ਨੋਮੀਨੇਸ਼ਨ ਵੇਲੇ ਕਿਸੇ ਵੀ ਬੰਦੇ ਦੇ ਉੱਪਰ ਕੋਈ ਪਰਚਾ ਹੈ ਜਾਂ ਕੋਈ ਕਨਵਿਕਸ਼ਨ ਹੈ ਔਰ ਉਹ ਮੈਂਸ਼ਨਡ ਨਹੀਂ ਹੈ ਤਾਂ ਉਹ ਇੱਕ ਓਫੈਂਸ ਹੈ। ਹਾਂ, ਅਗਰ ਕਾਰਵਾਈ ਕੀ ਹੋ ਸਕਦੀ? ਦੇਖੋ, ਕਾਰਵਾਈ ਤਾਂ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ, ਅਗਰ ਇਹ ਸਟੈਬਲਿਸ਼ ਹੋ ਜਾਂਦਾ ਤਾਂ ਇਲੈਕਸ਼ਨ ਕਮਿਸ਼ਨ ਪਰਚਾ ਰੱਦ ਕਰ ਸਕਦਾ। ਪਰਚਾ ਰੱਦ ਕਰ ਸਕਦਾ? ਯੈਸ, ਅਗਰ ਇਲੈਕਸ਼ਨ ਕਮਿਸ਼ਨ ਇਹ ਸੋਚਦਾ ਕਿ ਡੈਲੀਬਰੇਟਲੀ ਕੋਈ ਓਮਿਸ਼ਨ ਜਾਂ ਕਮਿਸ਼ਨ ਕੀਤੀ ਗਈ ਹੈ, ਠੀਕ ਹੈ, ਉਹ ਰਿਜੈਕਟ ਕੀਤਾ ਜਾ ਸਕਦਾ। ਥੋੜਾ ਤੁਸੀਂ ਟੈਕਨੀਕਲੀ ਗਲਤ ਹੈਗੇ ਹੋ ਜੀ, ਟੈਕਨੀਕਲੀ ਟੈਕਨੀਕਲੀ ਤੁਸੀਂ ਦੱਸ ਦਿਓ। ਅੱਜ ਓਬਜੈਕਸ਼ਨਸ ਕੀਤੀਆਂ ਸੀਗੀਆਂ ਕਿ ਲਾਡੀ ਸ਼ੇਰੋਵਾਲ ਨੇ ਆਪਣਾ FIR ਜਿਹੜੀ ਹੈ ਉਹ ਨਹੀਂ ਮੈਂਸ਼ਨ ਕੀਤੀ, ਪਰ ਉਹ ਆਰਓ ਨੇ ਜਿਹੜੀ ਓਬਜੈਕਸ਼ਨਸ ਦੂਜੀ ਪਾਰਟੀਆਂ ਦੀ ਹੈ ਉਹ ਸਾਰੀ ਰਿਜੈਕਟ ਕਰਤੀ ਹੈ ਅਤੇ ਉਹਦਾ ਪਰਚਾ ਐਕਸੈਪਟ ਕਰ ਲਿਆ ਨੋਮੀਨੇਸ਼ਨ ਦੀ। ਸੋ ਹੁਣ ਇਹਦੇ 'ਚ ਜਿਹੜਾ ਬਹੁਤ ਵੱਡਾ ਲਕਿਊਨਾ ਹੈ ਸਾਡੇ ਸੰਵਿਧਾਨ 'ਚ ਉਹ ਇਹ ਹੈ ਕਿ ਆਰਓ ਜਿਹੜਾ ਹੈ ਨਾ ਉਹ ਮੌਕੇ ਦੇ ਅਫਸਰ ਜਿਵੇਂ SHO ਹੁੰਦੇ ਹੈ ਨਾ, ਕਿ ਜੇ ਮੌਕੇ 'ਚ FIR ਜਿਵੇਂ ਆਪਾਂ ਕਹਿੰਦੇ ਹੋਗੀ ਤਾਂ ਹੋਗੀ FIR, ਠੀਕ ਹੈ, ਇਹ ਆਰਓ ਜਿਹੜਾ ਮੌਕੇ ਦਾ ਅਫਸਰ ਹੈ ਉਹਦੇ ਉੱਪਰ ਬਹੁਤ ਕੁਛ ਡਿਪੈਂਡ ਹੈ। ਜੇ ਅੱਜ ਉਹਨੇ ਪਰਚਾ ਐਕਸੈਪਟ ਕਰ ਲਿਆ ਨੋਮੀਨੇਸ਼ਨ, ਭਾਵੇਂ ਸਾਡੀ ਓਬਜੈਕਸ਼ਨ ਜਾਂ ਕਿਸੇ ਦੀ ਓਬਜੈਕਸ਼ਨ ਸਹੀ ਸੀਗੀਆਂ ਗਲਤ ਸੀਗੀਆਂ, ਪਰ ਉਹਨੇ ਕਿਹਾ ਤਾਂ ਗਲਤ ਹੈ ਭਾਵੇਂ ਸਹੀ ਵੀ ਹੋਣ, ਇਹਦਾ ਮਤਲਬ ਹੁਣ ਇਲੈਕਸ਼ਨਸ ਹੋਣਗੀਆਂ, ਲਾਡੀ ਸ਼ੇਰੋਵਾਲ ਖੜਾ ਹੋਏਗਾ, ਬਟ ਇੱਕੋ ਹੀ ਹੈ ਸਿਰਫ ਸੋਲਿਊਸ਼ਨ ਦਾ, ਸਿਰਫ ਇੱਕੋ ਸੋਲਿਊਸ਼ਨ, ਜਦੋਂ ਇਲੈਕਸ਼ਨ ਦਾ ਰਿਜ਼ਲਟ ਆਊਟ ਹੋਏਗਾ ਉਸ ਤੋਂ ਬਾਅਦ 45 ਦਿਨਾਂ ਦੇ ਵਿੱਚ ਇੱਕ ਇਲੈਕਸ਼ਨ। ਪਰ ਦੇਖੋ ਫਿਰ ਇੱਕ ਮਿੰਟ, ਪੂਰੀ ਹੋ ਲੈਂਦਾ ਕਿ ਜਿਸ ਦਿਨ ਇਲੈਕਸ਼ਨ ਅਨਾਊਂਸ ਹੋਏਗੀ, ਮਤਲਬ ਰਿਜ਼ਲਟ ਅਨਾਊਂਸ ਹੋਏਗਾ, ਉਸ ਤੋਂ 45 ਦਿਨ ਦੇ ਵਿੱਚ ਇਲੈਕਸ਼ਨ ਪਟੀਸ਼ਨ ਪਏਗੀ। ਹੁਣ ਇਲੈਕਸ਼ਨ ਪਟੀਸ਼ਨ ਪਏਗੀ, ਉਹ ਇਲੈਕਸ਼ਨ ਪਟੀਸ਼ਨ ਕੋਰਟ 'ਚ ਪਏਗੀ, ਹੁਣ ਉਹ ਕੋਰਟ 'ਚ ਕਿੰਨੇ ਸਾਲ ਕੇਸ ਚੱਲਦਾ ਕੀ ਨਹੀਂ, ਇਹ ਦੇਖੋ ਇੱਕ ਗੱਲ ਸਮਝਣ ਦੀ ਲੋੜ ਹੈ, ਸੰਵਿਧਾਨ ਵੀ ਅਲਟੀਮੇਟਲੀ ਇੱਕ ਡਿਊਟੀ ਦਿੰਦਾ ਹੈ ਬੰਦੇ ਦੇ ਅੰਦਰ ਝਾਕੀ ਮਾਰਨ ਦੀ, ਕਿ ਆਰਓ ਦੇ ਉੱਪਰ ਸਭ ਕੁਝ ਡਿਪੈਂਡ ਹੈ, ਆਰਓ ਜੇ ਸੱਚਾ ਹੈ, ਜੇ ਉਹ ਏਜੰਟ ਨਹੀਂ ਹੈ ਸਰਕਾਰ ਦਾ, ਅਤੇ ਜੇ ਕੋਈ ਓਬਜੈਕਸ਼ਨ ਬਿਲਕੁਲ ਸਹੀ ਹੈ ਕਨਫਰਮਡ ਹੈ ਤੇ ਉਹਨੂੰ ਉਹ ਅਪਹੋਲਡ ਕਰਕੇ ਨੋਮੀਨੇਸ਼ਨ ਰਿਜੈਕਟ ਕਰ ਦੇਣੀ ਚਾਹੀਦੀ ਹੈ, ਬਟ ਇਸ ਕੇਸ ਦੇ ਵਿੱਚ ਨੋਮੀਨੇਸ਼ਨ ਐਕਸੈਪਟ ਹੋ ਗਈ। ਕਿਉਂ ਕਰੇਗਾ? ਨਹੀਂ, ਉਹ ਨੋਮੀਨੇਸ਼ਨ ਐਕਸੈਪਟ ਹੋ ਗਈ ਹੈ, ਮੈਂ ਇਹ ਕਹਿ ਰਿਹਾ ਹੀ ਵਿਲ ਫਾਈਟ ਇਲੈਕਸ਼ਨਸ ਜਿਸ ਵਿਲ ਇਹ ਅਲੱਗ ਚੀਜ਼, ਉਹਦਾ ਪਰਚੇ ਦੇ ਵਿੱਚ ਉਹਦੇ ਅੰਦਰ ਜੋ ਆਪਣਾ ਕਹਿੰਦੇ ਕਿ ਤੁਸੀਂ ਉਹ ਪੁਰਾਣੀ ਲਾਅ ਜਜਮੈਂਟਸ ਕੱਢੋਗੇ, ਪਰਚੇ ਉਦੋਂ ਮੈਂਸ਼ਨ ਹੋਣਗੇ ਜਦੋਂ ਆਪਣਾ ਉਹਦੇ ਕੋਲ ਵਾਰੰਟ ਆਣਗੇ, ਉਹਦੇ ਕੋਲ ਕੁਝ ਉਹ ਹੋਊਗਾ, ਇਹ ਚੀਜ਼ਾਂ ਜਿਹੜਾ ਤੁਸੀਂ ਕਹਿ ਰਹੇ ਸੀ FIR ਦਾ ਉਹਨੇ ਹਵਾਲਾ ਨਹੀਂ ਦਿੱਤਾ ਹੈਗਾ ਵਿੱਚ ਆਪਦੇ ਵਿੱਚ, ਤੁਸੀਂ ਕਹਿ ਰਹੇ ਸੀ ਨਾ? ਵਾਰੰਟ ਨੀ ਆਯਾ, ਫਲਾਨਾ ਨੀ ਆਯਾ, ਕਾਗਜ਼ੀ ਕਾਰਵਾਈ ਨੀ ਆਈ, ਓਹਨੇ ਤੇ ਅਖਬਾਰ ਵੀ ਪੜਦਾ ਹੈ, ਓਹਨੂੰ ਆਪ ਪਤਾ ਹੈ, ਓਹਨੇ ਸਾਰੇ ਡਿਸਟ੍ਰਿਕਟ ਨਹੀਂ ਓਹਨੂੰ ਪਤਾ ਹੈ, ਨਹੀਂ ਤੇ ਉਹ ਗੱਲ ਹੋਵੇ ਓਹਨੂੰ ਦੱਸਣਾ ਚਾਹੀਦਾ ਹੈ। ਇਹ ਗੱਲ ਨਾ ਜਿਹੜੀ ਤੁਸੀਂ ਐਵੇਂ 4 ਤਰੀਕ ਦਾ ਅਖਬਾਰ ਅੱਜ ਚੱਲ ਰਿਹਾ FIR ਦਾ, ਪਰ ਤੁਸੀਂ ਮੈਨੂੰ ਕੋ ਕਹਿ ਰਹੇ ਹੋ ਮੈਂ ਬਿਨਾਂ ਗੱਲ ਤੋਂ ਤੁਹਾਡੇ ਵਿਰੋਧੀ ਪਾਰਟੀ ਤੁਹਾਡੇ ਜਾਂ ਮੈਂ ਸਵਾਲ ਕਰੂੰਗਾ ਨਾ ਤੁਹਾਨੂੰ, ਕਿਉਂ ਨਾ ਕਰਾਂ ਸਵਾਲ? ਤੁਸੀਂ ਹਰ ਗੱਲ ਤੇ ਕਹਿ ਰਹੇ ਹੋ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ, ਕਿਉਂ ਨਾ ਸਵਾਲ ਕਰਾਂ ਮੈਂ? ਕਿਉਂ ਨਾ ਸਵਾਲ ਕਰਾਂ ਮੈਂ? ਸ਼ੁਰੂ ਹੋਇਆ ਸੀਗਾ FIR ਤੋਂ, ਆ ਤੇ ਫਿਰ FIR ਦਾ ਜ਼ਿਕਰ ਨਾ, ਤੁਸੀਂ ਓਪਨ FIR ਦਾ ਜ਼ਿਕਰ ਹੈ, ਕਿਉਂ ਨਾ ਤੁਸੀਂ ਓਪਨ ਨੇ ਕਹਿਤਾ ਵੀ ਹਾਂ ਉਹ ਮੈਂਟਲੀ ਅਨਸਟੇਬਲ ਆ, ਤੁਸੀਂ ਉਹ ਮੁੱਦੇ ਤੋਂ ਪਟ ਗਏ, ਜੋ ਮਰਜ਼ੀ ਲਾ ਲਓ, ਮਾਨਸਿਕ ਤੌਰ ਤੇ ਬਿਮਾਰ ਮੰਨਦੇ ਹੋ? ਦੇਖੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਇੰਨੇ ਸਾਰੀ ਘਟਨਾ ਕ੍ਰਮ ਦੇ ਵਿੱਚ ਮੇਰਾ ਸਿਰਫ ਇੱਕ, ਤੁਸੀਂ ਇੱਕ ਰਿਸਪੌਂਸ, ਤੁਸੀਂ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਤੁਸੀਂ SHO ਨੂੰ ਮਾਨਸਿਕ ਤੌਰ ਤੇ ਬਿਮਾਰ ਮੰਨਦੇ ਹੋ? ਤੁਹਾਡੇ ਸਵਾਲ ਦਾ ਜਵਾਬ ਸਰਕਾਰ ਮਾਨਸਿਕ ਤੌਰ ਤੇ ਬਿਮਾਰ ਮੰਨਦੇ ਹੋ SHO ਨੂੰ? ਮੈਂ ਤੁਸੀਂ ਹੁਣੇ ਕਹੀ ਗੱਲ ਇਹ ਕਰ ਰਿਹਾ, ਇਹਨਾਂ ਨੇ ਦੋਵਾਂ ਨੇ ਕਿਹਾ ਮੈਂ ਬਿਮਾਰ ਹਾਂ, ਹੁਣ ਤੁਸੀਂ ਬੰਦ ਕਰ ਦਿਓ ਸਾਨੂੰ ਵੀ ਗੱਲ ਕਰਨ ਦੇ ਲਈ, ਸਵਾਲ ਆ ਜਿਹੜੇ ਬਹੁਤ ਸਾਰੇ ਹੈਗੇ ਆ, ਫਿਰ ਤੋਂ FIR ਹੋਈ ਆ ਤੇ FIR ਦੇ ਮਾਮਲੇ 'ਚ ਸਾਰਾ ਕੁਝ ਘੁੰਮਦਾ ਪਿਆ ਹੈਗਾ, ਫਿਰ ਤੋਂ ਵਾਪਸ ਆਵਾਂਗੇ, ਫਿਰ ਸਵਾਲ ਹੋਰ ਕਰਾਂਗੇ। ਸ਼ਾਹਕੋਟ ਜ਼ਿਮਨੀ ਚੋਣ ਕੀ ਸਿਰਫ ਥਾਣੇਦਾਰੀ ਦੀ ਲੜਾਈ ਬਣ ਗਈ ਹੈ ਜਸਤੇਜ? ਇਸ ਸਵਾਲ ਦਾ ਜਵਾਬ ਮੈਨੂੰ ਤੁਸੀਂ ਦੇ ਸਕਦੇ ਹੋ? ਦੇਖੋ ਇਹ ਸਵਾਲ ਜੋ ਤੁਸੀਂ ਕਹਿ ਰਹੇ ਹੋ ਵੀ ਸਿਰਫ ਥਾਣੇਦਾਰਾਂ ਦੀ FIR ਦੀ ਲੜਾਈ ਬਣ ਗਈ, ਇਹ ਗੱਲ ਨਹੀਂ ਹੈ।
गल इत्थे है कि भी जिहड़ा इन्हां ने कैंडिडेट दिता है कि वो माइनिंग माफिया नाल रिलेटड है या उहदी क्लीन इमेज है कि नहीं है। ठीक है, जदों ये आप मानते हैं कि भी उत्थे माइनिंग माफिया सरगर्म है, ठीक है, शाहकोट दे विच है, हुणे इत्थे पत्रकार जिहड़े बैठे उन्होंने भी ये गल कही मन्नी है, ठीक है, उन्होंने कहा एंड जिवें शाहकोट दे विच SSHO ने कहा भी मैं वो पहला उत्थे ही पोस्टेड रहा एंड उन्हूं सारा कुछ लाडी बारे शेरोवाल बारे पता है। ठीक है, उन्हें साफ किया कि भी इस तो पहला कि मेरे ते प्रेशर पैंदा, ठीक है, जो उस ते पैण वाला सीगा, मैं AFI जदों मेरे को कंप्लेंट आई एक कंप्लेंट दे नाल एक कॉग्निजेबल ते नॉन बेलेबल ऑफेंस सामने आउंदा सीगा जिदे करके उन्होंने उसने FIR रजिस्टर करती। एक तां पत्नी बरिंदर ढिल्लों दी की आदत है विच बोलन दे मैनूं समझ नहीं आउंदा कोई रोकता मैं रोकता बरिंदर ठीक है हुण बरिंदर ढिल्लों आप इत्थे कही जांदे आ कि भी हां इन्होंने सब तो पहले सैगमेंट च इन्होंने कहा कि शायद वो मैंटली इनस्टेबल है। मैं ते जंगवीर जी सिर्फ यही कहा जे वो मैंटली इनस्टेबल है ते उहदे कारण की ने कारण है जो तुसी सरकमस्टांस दे आसपास पैदा करते हुण दूजी FIR बारे कहिंदे भी उहदे तत्त ताईं आणगे ना जदों इन्वेस्टिगेशन होएगी ते गल उत्थे ही आ जांदी है। जे पहली FIR दे उपर तुसी इन्वेस्टिगेशन फिर लाडी शेरोवाल दे खिलाफ क्यों नहीं होंदे रहे जे FIR है हजे उहदी गिरफ्तारी वगैरह कुछ नहीं हुई। ठीक है, मैं इन्वेस्टिगेशन नहीं होंदे मोहम्मद खालिद मैनूं इक सवाल जवाब दो तुसी पॉलिटिकल एनालिस्ट हो तुसी एनालाइज करदे हो किस तरीके नाल मेंटली अनस्टेबल कौन लगदा मैं उही कह रहा ना कि अपना कोई हक नहीं है किसी भी बंदे नू मेंटली इनस्टेबल कहंदा उहदी क्या उहनू किसी मेडिकल बोर्ड ने अनाउंस किया है डिक्लेयर किया है कि मेंटली इनस्टेबल है। फर्स्ट ऑफ ऑल फिर कौन मेंटली इनस्टेबल है सेकंडली गल है जेडी ये गल कही जा रही है कि विद इन फ्यू डेज क्या कोई बंदा मेंटली इनस्टेबल हो सकता है कि जी 5 दिनों दे विच मेंटली इनस्टेबल हो गया। अगर वो मेंटली इनस्टेबल है तो उहदी बीमारी पुरानी चली आ रही है अगर है और वो जब तक वो डिक्लेयर नहीं हुआ किसी बोर्ड ऑफ मेडिकल बोर्ड ने वो ही से रहने ना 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 देखो हियर यू आर एब्सोल्युटली इनकरेक्ट कह रहे हो कि 5 दिनों च बंदे ते प्रेशर तुसी पा दो जी लोकी मेरे देखो डिस्टर्ब हो सकदा मेंटली स्टेबल नहीं खाली साहब एक मिनट मेंटली स्टेबल खाली साहब डिस्टर्ब हो सकदा डिप्रेशन च लोकी सुसाइड कर जांदे जी तुसी कह रहे हो नहीं 5 दिनों च मेंटली डिस्टर्ब हो सकदा मेंटली स्टेबल बीमारी नहीं लग सकदी ने चाहते मतलब ये नहीं कोई पैरामीटर है जे बन के तुसी हर किसी नु बेवकूफ कह दोगे आके ना ना गलत गल है तुसी उहनां दी गल नु झूठ कहंदे हो गलत गल है ये नहीं है तुसी FIR लॉ जो बाजवा साहब मैं झूठ नहीं कहा मैं इनकरेक्ट कहा तुसी ना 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 सुन तो लो की लो FIR लॉ जो FIR लॉ जो होती है फर्स्ट इंफॉर्मेशन रिपोर्ट ओदी तफ्तीश होती है तफ्तीश दोबारा ओदी फर्स्ट ओदी आई रजिस्टर्ड कर लिया तफ्तीश होएगी तो फिर ओनू कर देंगे नहीं तो कैंसिल पाण गया के ए नहीं हुंदा कि पर्चा दर्ज हो गया तो नाल करेंगे शेरोवाल के खिलाफ FIR हुई है ओदे ऊपर तफ्तीश क्यों नहीं होंदी ओदे मैं कह रहा जी आके जनों ओ जल्दी होएगी करन गया तो SSHO है लाडी के खिलाफ जो लाडी के खिलाफ जो FIR है तुसी आप वाले जो आते हो पॉलिटिकल न्यूज़ क्यों तफ्तीश आप वाले एक गलत गल है एक मिनट मैं एक छोटा सा सवाल सवाल मेरा सवाल ले लूंगा ले लो मेरा एक लाडी शेरोवाली का सवाल है एक मिनट विरोधी धिर दूजे नंबर आए सी मैं सिर्फ एक तुहानू इलेक्शन रिजल्ट जिहड़ा आंदा ना बड़ा हुंदा इह तां मन्नणगे कहणगे कांग्रेस ही जित्ती है जित्ती इहनां दोवां दूजे तीजे नंबर दी लड़ाई आ इहदे विच आम आदमी पार्टी दी जमानत जब्त हुंदी आ जां अकाली दल दी हुंदी आ जां जो इह ना इह बड़ा वड्डा सवाल आ ना जिहड़ी अगली राजनीति नूं डिफाइन करूगा। आम आदमी पार्टी 18 MLA लै गए 20 MLA लै गए ऐतकी रिजल्ट आ लैंदो ਜਿਹੜੀ ਇਹਨਾਂ ਦੀ ਰਾਜਨੀਤੀ ਹੈ ਨਾ ਉਹ ਕਿਤੇ ਨਾ ਕਿਤੇ ਫੇਲ ਹੋਣੀ ਹੈ ਔਰ ਤੁਸੀਂ ਵੇਖ ਰਹੇ ਹੋ ਇੱਕ ਵਾਰ ਤੀਜੇ ਨੰਬਰ ਤੇ ਬਰਿੰਦਰ ਢਿੱਲੋਂ ਬਰਿੰਦਰ ਢਿੱਲੋਂ ਇੱਕ ਵਾਰ ਇੱਕ ਮਿੰਟ ਸਾਰੀ ਗੱਲਾਂ ਦਾ ਜਵਾਬ ਆਈ ਸੀਗਾ ਬਰਿੰਦਰ ਢਿੱਲੋਂ ਇਹ ਸਿਆਸੀ ਇਹ ਬਰਿੰਦਰ ਢਿੱਲੋਂ ਇਹ ਸਿਆਸੀ ਇਹ ਮਾਫੀਆ ਦੀ ਗੱਲ ਹੋ ਰਹੀ ਹੈ ਇਹਨਾਂ ਨੂੰ ਜਵਾਬ ਦੇਣਾ ਗਲਤ ਫਾਇਲ ਦੀ ਗੱਲ ਹੋ ਰਹੀ ਹੈ ਤੁਹਾਡੇ ਕੋਲ ਜਵਾਬ ਨਹੀਂ ਹੈ ਬਰਿੰਦਰ ਢਿੱਲੋਂ ਬਰਿੰਦਰ ਢਿੱਲੋਂ ਬਰਿੰਦਰ ਢਿੱਲੋਂ ਮੇਰਾ ਸਿਰਫ ਇੰਨਾ ਸੀ ਬਰਿੰਦਰ ਢਿੱਲੋਂ ਬਰਿੰਦਰ ਢਿੱਲੋਂ ਉਹ ਥਾ ਚਲੇ ਗਏ ਬਰਿੰਦਰ ਢਿੱਲੋਂ ਇਹ ਤੁਹਾਡੇ ਸਿਆਸੀ ਸਾਡੀ ਟੈਨਸ਼ਨ ਨਾ ਲਓ ਸਾਡੇ ਚੱਕਰਾਂ ਦੇ ਵਿੱਚ बरिंदर ढिल्लों मेरा सवाल यह है सियासी बयानबाजी है जो इल्जाम लग रहे हैं कि सरकारी मशीनरी दुरवरतों कर रहे हो उनका हंकार बोल रहे हैं
ਮੈਂ ਤੁਹਾਨੂੰ ਸਿਰਫ ਇੱਕ ਸਿੰਪਲ ਜੀ ਗੱਲ ਪੁੱਛੀ ਵੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ, ਬਾਅਦ 'ਚ ਇਹਨਾਂ ਦੀ ਕੋਈ ਅਕਾਊਂਟੇਬਿਲਟੀ ਨਹੀਂ ਰਹਿੰਦੀ। ਇਹ ਸਭ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਨੇ ਰੌਲਾ ਰੱਪਾ ਪਾਉਣਾ, ਆਪਣੀ ਪੋਲੀਟੀਕਲ ਸਪੇਸ ਲੈਣੀ, ਉਸ ਤੋਂ ਬਾਅਦ ਇਹਨਾਂ ਨੂੰ ਨਾ ਇਹ SHO ਯਾਦ ਰਹਿਣਾ, ਨਾ ਇਹਨਾਂ ਨੂੰ ਕੋਈ ਇੱਥੇ ਮਾਫੀਆ ਯਾਦ ਰਹਿਣਾ। ਇਹ ਜਦੋਂ ਇਲੈਕਸ਼ਨ ਆਉਂਦੀ ਆ ਇਹਨਾਂ ਕਿਸੇ ਨੂੰ ਨਹੀਂ ਯਾਦ ਰਹਿਣਾ। ਨਹੀਂ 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 ਇਹ ਆਮ ਆਦਮੀ ਦੀ ਗੱਲ ਖਾਸ ਕਰਕੇ ਇਹ ਗੱਲ ਤਾਂ ਫਿਰ ਕਾਂਗਰਸ ਦਾ ਲਾਗੂ ਹੁੰਦੀ ਹੈ। 2017 ਤੋਂ ਪਹਿਲਾਂ ਇਹਨਾਂ ਦਾ ਰੌਲਾ ਪਾਇਆ ਮਾਫੀਆ ਦਾ, ਇਹ ਆਪ ਇੱਕ ਕਲੀਨ ਚਿੱਟ ਦੇ ਕੇ ਬੈਠ ਗਿਆ ਅਸਲ ਵਾਲਾ। ਇਹ ਗੱਲ ਸਭ ਤੋਂ ਵੱਡਾ ਰੌਲਾ ਮੈਸੇਜ ਨੂੰ ਮੈਂਟਲੀ ਅਸਲ ਇੱਕ ਮਿੰਟ ਬਰਿੰਦਰ ਢਿੱਲੋਂ, ਬਰਿੰਦਰ ਢਿੱਲੋਂ ਸਵਾਲ ਬਹੁਤ ਜ਼ਬਰਦਸਤ ਹੈ ਜਸਤੇਜ ਸਿੰਘ ਦਾ। ਉਹਨਾਂ ਨੇ ਕਿਹਾ ਵੀ ਤੁਹਾਡੇ ਤੇ ਵੀ ਲਾਗੂ ਹੁੰਦੀ ਹੈ, ਤੁਸੀਂ ਰੌਲਾ ਪਾਇਆ ਸੀ ਆ ਮਾਫੀਆ, ਉਹ ਮਾਫੀਆ, ਕਿਹੜੇ ਮਾਫੀਆ ਹੋਣਾ। ਸਿੱਧੀ ਜੀ ਗੱਲ ਕਰਦਾ ਵੀ ਤੁਸੀਂ ਸਾਰੀਆਂ ਗੱਲਾਂ ਨੂੰ ਅਗਰ ਸਮੇਟਣਾ ਵਾ ਜਾਂ ਕੋਈ ਵੀ ਗੱਲ ਕਰਨੀ ਆ, ਮਾਫੀਆ ਤੁਸੀਂ ਇਹਨੇ 2 ਮਿੰਟਾਂ 'ਚ ਸਿੱਧ ਕਰ ਦਿੰਦੇ। ਹੁਣ ਨਹੀਂ, ਮੈਂ ਤਾਂ ਦੱਸਦਾ ਪਿਆ ਹੁਣ ਜਵਾਬ ਦੱਸ ਜੰਗਵੀ ਸਿੰਘ ਬਾਬੀ ਸਾਰੀ ਗੱਲ ਦਾ ਆਮ ਆਦਮੀ ਪਾਰਟੀ ਦੇ ਵੀ ਇਹ ਖਿਲਕ ਦੇ ਰਹੇ ਨੇ। ਮੇਰੇ ਮੇਰੇ ਇਸ ਗੱਲ ਦਾ ਜਵਾਬ ਦੇ ਲੈਂਦੋ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ, ਅੱਜ ਪਿਛਲੀ ਵਾਰ ਵੀ ਜਦੋਂ ਆਪਾਂ ਡਿਬੇਟ ਕੀਤਾ ਉਦੋਂ ਵੀ ਖਾਲਦ ਜੀ ਨੇ ਇਹ ਕਿਹਾ ਵੀ ਮੁੱਦਿਆਂ ਦੀ ਗੱਲ ਨੂੰ ਛੱਡ ਕੇ ਆਪਾਂ ਇਹ ਚੱਕਰਾਂ 'ਚ ਪੈ ਗਏ। ਇਹਨਾਂ ਨੂੰ ਇਹ ਕਿਹੋ ਅੱਜ ਇਹਨਾਂ ਨੂੰ SHO ਤੋਂ ਇਲਾਵਾ ਇਹਨਾਂ ਨੂੰ ਸਰਕਾਰ ਦੇ ਵਿੱਚ ਜਿਹੜੀਆਂ ਬਾਕੀਆਂ ਕਮੀਆਂ ਪੇਸ਼ੀਆਂ SHO ਦਾ ਮੰਨ ਰਿਹਾ ਖੁਦ ਵੀ ਹਾਂ ਕੋਈ ਨਾ ਕੋਈ ਗੜਬੜ ਹੋ ਰਹੀ ਆ, ਟਾਪਿਕ ਇਹੀ ਹੈ ਨਹੀਂ ਮੰਨਦਾ ਇਹਨਾਂ ਦੇ ਬਾਕੀ ਮੁੱਦੇ ਖਤਮ ਹੋ ਗਏ ਕਿ ਸਰਕਾਰ ਦੇ ਵਿੱਚ ਇਹਨਾਂ ਨੂੰ ਬਾਕੀ ਬਰਿੰਦਰ ਨਹੀਂ ਬਰਿੰਦਰ ਨਹੀਂ ਅੱਜ ਜੰਗਵੀਰ ਸਿੰਘ ਲਾਸਟ ਕਮੈਂਟ ਮੈਨੂੰ ਚਾਹੀਦਾ। ਜੰਗਵੀਰ ਸਿੰਘ ਇੱਕ ਮਿੰਟ, ਜੰਗਵੀਰ ਸਿੰਘ ਠੀਕ ਹੈ, ਜੰਗਵੀਰ ਸਿੰਘ ਲਾਸਟ ਕਮੈਂਟ ਮੈਨੂੰ ਚਾਹੀਦਾ ਹੈ। ਇਹ ਸਾਰਾ ਕੁਝ ਆ ਜਿਹੜਾ ਇਲੈਕਸ਼ਨ ਦੇ ਵਿੱਚ ਯਾਦ ਰਹੇਗਾ, ਉਸ ਤੋਂ ਬਾਅਦ ਕਿਸੇ ਨੇ ਗੱਲ ਨਹੀਂ ਕਰਨੀ ਪੁਲਿਸ ਦਾ ਸਿਆਸੀਕਰਨ ਹੋ ਰਿਹਾ, ਪੁਲਿਸ ਦੇ ਵਿੱਚ ਆਹ ਕੁਝ ਹੋ ਰਿਹਾ, ਪੁਲਿਸ ਦੇ ਵਿੱਚ ਤਨਾਅ 'ਚ ਕਿੰਨੇ ਲੋਕ ਹੈ, ਪੁਲਿਸ ਦੇ ਵਿੱਚ ਜਿਹੜੇ SHO ਕਿੰਨੇ ਨੂੰ ਲਾਇਆ ਜਾ ਰਿਹਾ, ਉਹਨਾਂ ਨੇ ਕਿਸੇ ਨੇ ਗੱਲ ਕਰਨੀ। ਇਹ ਸਿਰਫ ਸਿਆਸੀ ਮੁੱਦਾ ਬਸ ਖਤਮ ਹੋ ਜਾਊਗਾ। KP ਜੀ ਇਸ਼ੂ ਜਿਹੜਾ ਹੈਗਾ ਉਹ ਇਲੀਗਲ ਮਾਈਨਿੰਗ ਦਾ ਹੈ, ਇਲੀਗਲ ਮਾਈਨਿੰਗ ਔਰ ਜਿਹੜਾ ਸੈਂਡ ਮਾਫੀਆ ਦਾ ਹੈ, ਔਰ ਇਸ਼ੂ ਹੈ ਬੇਸਡ ਔਨ ਵੀਡੀਓਗ੍ਰਾਫਿਕ ਐਵੀਡੈਂਸ। ਹੁਣ ਇਹ ਜਿੱਦ ਆਪਾਂ ਕਰਨੀ ਹੈ ਕਿ ਆਪਾਂ ਜਿਹੜਾ ਐਵੀਡੈਂਸ ਹੈ ਉਹਨੂੰ ਰਿਕਾਰਡ 'ਤੇ ਨਹੀਂ ਲੈਣਾ, ਆਪਾਂ ਉਸ 'ਤੇ ਕਾਰਵਾਈ ਨਹੀਂ ਕਰਨੀ, ਔਰ ਪੂਰੀ ਸਰਕਾਰ ਚੀਫ ਮਿਨਿਸਟਰ ਸਾਹਿਬ ਤੋਂ ਲੈ ਕੇ ਪ੍ਰਦੇਸ਼ ਕਾਂਗਰਸ ਪ੍ਰੈਜ਼ੀਡੈਂਟ ਸਾਹਿਬ ਤੋਂ ਸਾਰੇ ਕਹਿੰਦੇ ਨੇ, ਪ੍ਰਦੇਸ਼ ਕਾਂਗਰਸ ਪ੍ਰੈਜ਼ੀਡੈਂਟ ਤੱਕ ਕਹਿੰਦੇ ਵੀ ਕੋਈ FIR 'ਚ ਬੇਸ ਹੀ ਨਹੀਂ ਹੈ, ਕੋਈ ਗੱਲ ਹੀ ਨਹੀਂ ਹੋਈ। ਹੁਣ ਤੁਸੀਂ ਸ਼ਰੇਆਮ ਲਾਅ ਨੂੰ ਛੱਡ ਕੇ, ਲੀਗੈਲਿਟੀ ਨੂੰ ਛੱਡ ਕੇ ਤੁਸੀਂ ਕਿਸੇ ਨੂੰ ਕਲੀਨ ਚਿੱਟ ਪਹਿਲੇ ਦੇ ਰਹੇ ਹੋ ਵਿਦਾਊਟ ਇਨਵੈਸਟੀਗੇਸ਼ਨ। ਇੱਥੇ ਜਿਹੜਾ SHO ਹੈ ਇਹਦੇ ਖਿਲਾਫ ਤੁਸੀਂ ਦੇਖੋ, ਪਹਿਲੇ ਤਾਂ ਬੜੀ ਦੇਰ ਤੁਸੀਂ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਇਨਕੁਆਇਰੀਆਂ ਕੀਤੀਆਂ, ਜਦੋਂ ਕੁਛ ਨਹੀਂ ਮਿਲਿਆ ਤੁਸੀਂ ਅਨੰਨ ਫਨਨ 'ਚ ਉਹਨੂੰ ਅੱਜ ਫੜ ਲਿਆ, ਅਤੇ ਫੜ ਕੇ ਤੁਸੀਂ ਕੋਈ ਆਪਣਾ ਚਾਰਜ ਉਹਨੂੰ ਦੇ ਦਿੱਤੇ ਅਤੇ ਅਰੈਸਟ ਵੀ ਕਰ ਲਿਆ ਅਤੇ 14 ਦਿਨ ਦੇ ਜੁਡੀਸ਼ੀਅਲ ਕਸਟਡੀ 'ਚ ਭੇਜਤਾ। ਮੈਂ ਪੁੱਛਦਾ FOJ ਐਕਸ਼ਨ ਸੈਂਡ ਮਾਫੀਆ ਕੀ ਬਰਿੰਦਰ ਜੀ ਨੂੰ ਸੈਂਡ ਮਾਫੀਆ, ਇਲੀਗਲ ਮਾਈਨਿੰਗ, ਥੈਫਟ ਆਫ ਨੈਚੁਰਲ ਰਿਸੋਰਸਿਸ, ਨੋਨ ਅਵੇਲੇਬਲ ਜਿਹੜਾ ਰਿਸੋਰਸਿਸ ਨੂੰ ਆਪਣਾ ਨੋਨ ਰਿਪਲੇਸ਼ੇਬਲ ਜਿਹੜੇ ਕਰ ਰਹੇ ਹੋ, ਉਹ ਕੇਸ ਹੀ ਨਹੀਂ ਲੱਗਦਾ ਉਹਦੇ ਲਾਡੀ ਤੇ, ਕਿਉਂ ਨਹੀਂ ਐਕਸ਼ਨ ਹੋਇਆ, ਸੋ ਮਾਫੀਆ ਵਾਲਾ ਬਾਹਰ ਹੋਇਆ, ਜਿੰਨੇ FIR ਕੀਤੀ ਉਹ ਨਹੀਂ ਹੋਇਆ, ਅਰੈਸਟ ਕਿਉਂ ਨਹੀਂ ਹੋਇਆ, ਇਹ ਤਾਂ ਔਰੇ ਔਰੇ ਕੀ ਸਿਗਨਲ, ਮੈਨੂੰ ਜਵਾਬ ਦੇ ਦਿੰਦਾ ਹੈ, ਲਾਡੀ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਸਿੰਪਲ ਜੀ ਇੱਕ ਗੱਲ ਆ, ਅੱਜ SHO ਤੋਂ ਮੌਕੇ ਤੇ ਕਈ ਕੁਝ ਫੜਿਆ ਗਿਆ, SHO ਤੋਂ ਰਿਵੋਲਵਰ ਫੜੀ ਗਈ, SHO ਤੋਂ ਇਹ ਸਭ ਕੁਝ ਫੜਿਆ ਗਿਆ, ਆਪਦੀ ਰਿਵੋਲਵਰ ਫੜੀ ਗਈ। ਅੱਛਾ ਇਹ ਫਿਰ ਉਹੀ ਗੱਲ ਆ ਜਿਹੜੀ ਉਹਨਾਂ ਦੀ FIR ਸੱਚੀ ਹੋਈ ਹੈ, FIR ਸੱਚੀ ਹੋਈ ਹੈ, ਇਹ ਰਿਵੋਲਵਰ ਸਾਰਾ ਲਾਡੀ ਦਾ ਦੱਸ ਸਕਦਾ ਹੈ, ਇਹ ਫਿਰ ਉਹ ਸੱਚੀ ਲਾਡੀ, ਲਾਸਟ ਕਮੈਂਟ, ਲਾਸਟ ਕਮੈਂਟ, ਇੱਕ ਮਿੰਟ, ਲਾਸਟ ਕਮੈਂਟ, ਇੱਕ ਮਿੰਟ, ਫੜਨ ਨੂੰ ਰੁਕ ਜਾਓ, ਤੁਸੀਂ ਆਪਣੀ ਗੱਲ ਕਰ ਲਈ ਸਾਰਿਆਂ ਨੇ, ਗੱਲ ਕਰ ਲਈ ਤੁਸੀਂ ਸਾਰਿਆਂ ਨੇ, ਸਭੀਰ ਬਾਜਵਾ ਲਾਸਟ ਕਮੈਂਟ ਫਟਾਫਟ, ਜਿਹੜੀ ਇਹ ਗੱਲ ਕਰ ਰਹੇ ਨੇ ਜਿਹੜਾ ਉਹਦੇ ਕੋਲ ਹਥਿਆਰ ਮੁੱਕ ਤੇ ਫੜਿਆ ਗਿਆ, ਉਹ ਕਾਨੂੰਨੀ ਤੌਰ ਤੇ ਉਹ ਗਲਤ ਸੀਗਾ, ਉਹ ਉੱਥੇ ਫੜੇ ਗਏ, ਰਿਕਵਰ ਹੋ ਗਿਆ ਤੇ ਪਰਚਾ ਹੋ ਗਿਆ। ਦੇਖੋ ਦੂਜੀ ਸੀਗੀ, ਉਹਨਾਂ ਨੇ ਇਨਵੈਸਟੀਗੇਟ ਕੀਤਾ, ਕਹਿੰਦਾ ਉਹਨੇ ਜੋ ਵੀ ਹੈ ਪ੍ਰੋਸੈਸ ਕਰ ਲਿਆ, ਉਹਦੇ ਸਰਕਮਸਟੈਂਸਿਸ ਤੇ ਉਹਦੇ ਜ਼ਮੀਨ ਤੇ ਆਸ ਫਰਕ ਹੈ, ਅਗਰ ਮੌਕੇ ਤੇ ਤਿਆਰ ਨਾ ਹੁੰਦੇ ਸ਼ਾਇਦ ਅੱਜ SHO ਤੇ ਇੱਕ ਇਹ ਵੀ ਗੱਲ ਨਾ ਆਉਂਦੀ ਕਿਤੇ, ਆ ਕੁਛ ਕੁਛ ਨਹੀਂ ਸੁਣਨਾ ਬਾਜਵਾ ਸਰਕਾਰ ਦਾ ਐਪੀਸੋਡ ਜਿਹੜਾ ਜੋ ਹੋਇਆ ਉਹ FIR ਕਰਦਾ ਤੇ ਤੁਸੀਂ ਉਹਨੂੰ ਕਹਿ ਦਿੰਦੇ ਹੋ ਗਲਤ, ਨਹੀਂ ਨਹੀਂ ਜਦੋਂ ਉਹਦੇ ਖਿਲਾਫ FIR ਹੁੰਦੀ ਤੁਸੀਂ ਕਹਿੰਦੇ ਬਿਲਕੁਲ ਸਹੀ ਫੜਿਆ ਗਿਆ, ਉਹ ਪਰਚਾ ਬਿਲਕੁਲ ਜੀ, ਦੇਖੋ ਇਹ ਸਾਰਾ ਜਿਹੜਾ ਐਪੀਸੋਡ ਹੈ ਨਾ, ਇਹ ਟ੍ਰੈਜੇਡੀ ਆਫ ਐਰਰਸ ਬਣ ਗਿਆ, ਬਸ ਇਹ ਗੱਲ ਹਰ ਇੱਕ ਪਾਸੋਂ ਐਰਰ ਕਮਿਟ ਹਰ ਇੱਕ ਪਾਸੋਂ ਐਰਰ, ਚਲੋ ਗਲਤੀਆਂ ਹੋ ਰਿਹਾ ਸੀ, ਨਹੀਂ ਗੱਲ ਬਾਲੀ ਗਲਤੀ ਕਰ ਰਹੇ ਹੋ, ਅਸੀਂ ਆਪਣਾ ਐਰਰ ਨਹੀਂ ਮੰਨਦੇ, ਨਹੀਂ ਸਾਹਿਬ ਪਾਸੋਂ ਦਾ ਤਾਂ ਕ੍ਰਾਈਮ ਹੈ, ਐਰਰ ਨਹੀਂ ਹੈ ਕ੍ਰਾਈਮ, FIR ਕਿਹੜੀ ਸਹੀ ਹੈ, ਦੁੱਧ ਦੁੱਧ ਪਾਣੀ ਦਾ ਪਾਣੀ ਕਦੋਂ ਹੋਵੇਗਾ, ਚਰਚਾ ਚੱਲਦੀ ਰਹੇਗੀ, ਅੱਜ ਦੀ ਚਰਚਾ ਵਿੱਚ ਇੰਨਾ ਹੀ ਹੈ, ਕਿਉਂਕਿ ਸਵਾਲ ਬਹੁਤ ਸਾਰੇ ਹੈਗੇ ਆ, ਸੱਚਾ ਕੌਣ ਹੈ ਝੂਠਾ ਕੌਣ ਹੈ, ਫੈਸਲਾ ਤੁਸੀਂ ਕਰ ਲਿਓ, ਬਹੁਤ ਧੰਨਵਾਦ।